जस पंजाबी देखते हुए सारे दर्शकों मेरे प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारयां नूं इस प्रोग्राम दे विच स्वागत करदे हां इस मंच ते इस चैनल ते खास करके इस प्रोग्राम ते लगातार पंजाब नूं लैके साडी गल हुंदी है पंजाब दा इतिहास पंजाब दा फ्यूचर ते अज दी डेट दे विच पंजाब दे विच की कुछ इदां दी चीज़ां हो रही हैं जिहदे नाल सानूं चिंतित होना चाहिए है जिन्हां दे बारे सानूं जागरूक होना चाहिए है जिन्हां दे बारे सानूं सवाल करने चाहिए है कि ये किस तरह ये चीज़ां इंसीडेंट्स ये हैपनिंग्स पंजाब नूं अगे लैके जा रही हैं या पिछे खिंच रही हैं इन चीज़ां ते गल दे विच जो इतिहास रहा है जो सांझे पंजाब दा इतिहास रहा है किस तरह एक वड्डे तगड़े पंजाब नूं तोड़ के उन्नू कमज़ोर किया गया उहदी गल करांगे किस तरह अज दी डेट दे विच जिथे कोविड महामारी पूरी इंडिया नूं लाचार बना चुकी है उस कोविड ने पंजाब नूं किस तरह इंपैक्ट किया है ते की लीडरशिप दा रोल होना चाहिए है इस महामारी नूं या साडे पंजाब नूं बचाउण दे विच ते जिथे लीडरशिप दा रोल रहिंदा है उत्थे NRIs दी वी गल करांगे इन सारी चीज़ां नूं लैके जो हैल्थ केयर ते हिस्टरी हैगी पंजाब दी उन चीज़ों पर साढ़े नाल अज अपनी एक्सपर्ट इनसाइट अपने कुछ विचार सांझे करने लिए सानू जॉइन कर रहे साढ़े गेस्ट मैनू बहुत खुशी हो रही है इन्हें मैं कहूँगी अकॉम्पलिश्ड गेस्ट नू तुहाडे नाल पेश करते हुए इस मंच ते कुछ कुछ एहो जे शख्सियत साढ़े नाल कभी कभार जुड़दी हैं जिन्हां दी ना कि एक सोसाइटी दे विच देन रही है बट वो एक विजन रखते हैं कि सिर्फ चैरिटी इनफ नहीं आ सानू सोसाइटी नू सेल्फ सफिशेंट बनाने की गल करनी चाहिए है तुसी लोकां नू सिर्फ चैरिटी ना दवो उन्हां नू सिखाओ कि वह किस तरह अपने पैरां ते खड़ सकते हैं सो विदाउट एनी फर्दर डू मैं अज साडे गैस्ट नू वेलकम करना चाहती हूँ प्लीज जॉइन मी इन वेलकमिंग आवर गैस्ट फॉर टुनाइट डॉक्टर मुकेश गुप्ता जी जॉइनिंग अस फ्रॉम पंजाब सब तो पहले डॉक्टर साहब तुहाडा प्रोग्राम दे विच स्वागत सत श्री अकाल So good to have you, Dr. Gupta. सब तो पहले डॉक्टर साहब मैं सारे व्यूअर्स नूं तुहाडी थोड़ी जी बैकग्राउंड दसना चाहती हूँ उदा तो तुहाडा बायोडाटा बहुत ही लंबा चौड़ा है मैं अगर कोशिश भी करांगी सारी चीज़ें मैं इस प्रोग्राम दे विच नहीं कह सकती बट यू आर वर्किंग इन रेडियोलॉजी तुसी पास्ट प्रेजिडेंट रहे हो इंडियन मैडिकल एसोसीएशन दे जलंधर दे विच पास्ट जनरल सैकटरी ऑफ द इंडियन रेडियोलॉजिकल इमेजिंग एसोसीएशन प्रेजिडेंट इलेक्ट ऑफ द इंडियन रेडियोलॉजिकल इमेजिंग एसोसीएशन एंड मैं कहूँगी शायद मोस्ट इंपॉर्टेंटली प्रोफेसनल जिथे अकॉम्पलिशमेंट्स हैगी तो वक् वक् अवार्ड्स मिले हैं फॉर लाइफ सपोर्ट कैंपेन्स एम्पावरिंग योर कम्युनिटी उत्थे तुहाडी एक NGO दे विच भी इन्वॉल्वमेंट है कोशिश चैरिटेबल सोसाइटी जिहदे तुसी एक ट्रस्टी हो यूर वन ऑफ द फाउंडर्स ऑफ दिस एंड ए जो NGO हैगी कोशिश चैरिटेबल सोसाइटी ए पढ़ाई लिखाई का काम करती है फ्री एजुकेशन प्रोवाइड करती है उन लो इनकम एरियाज़ दे विच उन गरीब पिंडा दे विच जिथे कोई मतलब एजुकेशन का होर जरिया नहीं है ना कि सिर्फ तुसी एजुकेशन प्रोवाइड करते हो तुसी गां अगे उन्होंने एम्पावर कर दे हो इंप्लॉयमेंट दे तरफ उन्होंने तोड़ दे हो एंड जिथे तुसी बच्चों नू पढ़ा रहे हो बच्चों नू वेख के उन्होंने परिवारों दे विच भी एक सुधार लैके आ रहे हो डॉक्टर गुप्ता इट्स सो गुड टू हैव यू सो वंस अगैन वेलकम टू द प्रोग्राम डॉक्टर साहब यू नो अज दी डेट दे विच जो पंजाब दी अज स्थिति हैगी उहदे ते तां मतलब आपां किन्ने सारे प्रोग्राम कर सकदे हां बट तुहाडे नाल जदों मेरी पहले गल हुई सी तुसीं मैनूं एक पंजाब दी बहुत दुख भरी गल दसी सी कि पंजाब किद्दां हुंदा सी जदों सांझा पंजाब सीगा ते उन्नू किस तरह ते क्यों तोड़िया गया मैं इहदे नाल शुरुआत करना चाहुंदी हां अज पंजाब कंपेयर टू जिद्दां पंजाब हुंदा सी सब तो वड्डा फर्क तुसी की नोटिस कर दे हो साडा ए पंजाब जेड़ा हुण पहला ता जिवें सारयां पता 47 च दो हिस्सयां च वंडिया गया वैस्ट ता ईस्ट फिर 1966 दे विच कुछ अपने स्वार्थां नूं अगे रखदिआं होइआ इहदे तीन हिस्से चार हिस्से करते गए इनकलूडिंग यूनियन टेरिटरी चंडीगढ़ भी मैंशन करना चाहूंगा वह एक छोटा जिहा पंजाब रह गया 13 लोक सभा सीटा मैं जरूर मैंशन करना चाहूंगा जिन्हों की कोई इंपोर्टेंस नहीं नैशनल लैवल से असि वह भुगत रहे हूँ इसलिए भी यदि इंपोर्टेंस नैश ना तो इन कोई नैशनल पार्टी जी भी सत्ता चाहती है वह ध्यान दी कि सीटें ही 13
ਤੇ ਜਿਹੜੀਆਂ ਇੱਥੇ ਲੋਕਲ ਗਵਰਨਮੈਂਟਸ ਬਣਦੀਆਂ ਉਹ ਆਪਣੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਆਪਣੇ ਘਰਾਂ ਨੂੰ ਭਰ ਰਹੀਆਂ ਹੈ। ਤੇ 10 ਸਾਲ ਪੰਜਾਬ ਦਾ ਜਿਹੜਾ ਕਾਲਾ ਇਤਿਹਾਸ ਵੀ ਰਿਹਾ ਜਿਹਦੇ ਵਿੱਚ ਸਾਡੇ 35,000 ਪੰਜਾਬੀ ਮਾਰੇ ਗਏ, ਸਾਰਿਆਂ ਨੂੰ ਪਤਾ ਹੈ ਪੰਜਾਬ ਪਿਛੜ ਕੇ ਰਹਿ ਗਿਆ, ਬਹੁਤ ਪਿਛੜ ਕੇ ਰਹਿ ਗਿਆ। ਇੱਥੇ ਕੀ ਹੋਇਆ, ਬੱਚੇ ਤੁਹਾਡੇ ਤੁਹਾਡੇ ਕੋਲ ਅਮਰੀਕਾ 'ਚ, ਆਸਟ੍ਰੇਲੀਆ, ਫੋਰਨ ਕੰਟਰੀ 'ਚ ਆਈਲੈਂਡ ਦੀਆਂ ਦੁਕਾਨਾਂ ਖੁੱਲ੍ਹ ਗਈਆਂ, ਦਵਾਈਆਂ ਦੀਆਂ ਦੁਕਾਨਾਂ ਨਾਲੋਂ ਵੀ ਜ਼ਿਆਦਾ ਆਈਲੈਂਡ ਦੀਆਂ ਦੁਕਾਨਾਂ ਉਹ ਪੜ੍ਹ ਪੜ੍ਹ ਕੇ ਬਾਹਰ ਜਾ ਰਹੇ ਹੈ। ਜਲੰਧਰ ਦੇ ਵਿੱਚ ਸਾਡੇ ਜਿੱਥੇ ਸਪੋਰਟਸ ਦੀ ਇੰਡਸਟਰੀ, ਸਾਡੇ ਲੈਦਰ ਇੰਡਸਟਰੀ ਤੇ ਸਰਜੀਕਲ ਇੰਸਟਰੂਮੈਂਟ ਬਣਾਉਣ ਦੀ ਇੰਡਸਟਰੀ ਖਤਮ ਹੋ ਗਈ ਹੈ, ਲੁਧਿਆਣੇ 'ਚ ਹੌਜ਼ਰੀ ਇੰਡਸਟਰੀ ਖਤਮ ਹੋ ਗਈ ਹੈ, ਅੰਮ੍ਰਿਤਸਰ ਦੀ ਕੱਪੜਾ ਇੰਡਸਟਰੀ ਖਤਮ ਹੋ, ਟੂਰਿਜ਼ਮ ਹੈ ਹੀ ਨਹੀਂ ਇੱਥੇ। ਜਿਹੜੇ ਗੌਰਮੈਂਟ ਨੇ ਪਹਿਲਾਂ ਟੂਰਿਸਟ ਕੋਈ ਕੰਪਲੈਕਸਿਸ ਬਣਾਏ ਸੀ, ਉਹਨਾਂ ਦੇ ਮੰਤਰੀਆਂ ਨੇ, ਉਹਨਾਂ ਦੇ ਸਾਰਿਆਂ ਨੇ ਸਟਾਫ ਨੇ ਉਹ ਕਰਜ਼ਈ ਬਣਾਤੇ ਤੋਂ ਬੰਦ ਹੋ ਗਏ। ਹੁਣ ਤੁਸੀਂ ਕਦੀ ਪੰਜਾਬ ਜਾਓਗੇ ਤੁਹਾਨੂੰ ਕੋਈ ਗੌਰਮੈਂਟ ਦਾ ਟੂਰਿਸਟ ਕੰਪਲੈਕਸ ਹੀ ਨਹੀਂ ਮਿਲੇਗਾ, ਟੂਰਿਜ਼ਮ ਖਤਮ ਹੋ ਗਿਆ ਇੱਥੇ। ਉਹਦੇ ਨਾਲ ਨਾਲ ਇੱਥੇ ਜੇ ਮੈਂ ਇੱਕ ਡਾਕਟਰ ਹੈ, ਮੈਂ ਇਹ ਦੇਖਦਾ ਵੀ ਮੈਂ ਆਪਣੇ ਬੱਚੇ ਨੂੰ ਜੇ MBBS ਕਰਵਾਈ ਨਾ, ਮੈਂ ਮੁੰਬਈ 'ਚ ਕਰਵਾਈ ਸਾਇੰਸ ਕਾਲਜ, ਕਿਉਂ ਇੱਥੇ ਸਟੈਂਡਰਡ ਹੈ ਨਹੀਂ। ਤੁਹਾਨੂੰ ਸੁਣ ਕੇ ਬੜਾ ਅਚੰਬਾ ਲੱਗੇਗਾ ਕਿ ਇੱਕ DM, ਆਪਾਂ ਕਰਦੇ ਨਾ ਅੱਜ ਕੱਲ੍ਹ ਇਲਾਜ ਕਰਾਉਣ ਜਾਂਦੇ DM ਦੀ ਡਿਗਰੀ ਹੈ, ਅਮੈਰੀਕਾ 'ਚ ਤਾਂ ਮੈਂ ਪੰਜਾਬ ਤੋਂ ਬਾਹਰ ਸਾਰੇ ਮੈਡੀਕਲ ਕਾਲਜਾਂ 'ਚ DM ਦੀ ਪੜ੍ਹਾਈ ਹੈ, ਸਾਡੇ ਪੰਜਾਬ ਦੇ ਵਿੱਚ ਸੁਪਰ ਸਪੈਸ਼ਲਿਟੀ ਦੀ ਡਿਗਰੀ ਦੀ ਕੋਈ ਪੜ੍ਹਾਈ ਨਹੀਂ ਹੈ। ਤੇ ਮੈਡੀਕਲ ਕਾਲਜਾਂ ਦਾ ਇੰਨਾ ਬੁਰਾ ਹਾਲ ਹੈ, ਉਹਨਾਂ ਕੋਲ ਗੌਰਮੈਂਟ ਮੈਡੀਕਲ ਕਾਲਜਾਂ ਕੋਲ ਇਨਫਰਾਸਟ੍ਰਕਚਰ ਨਹੀਂ ਹੈ, ਜੋ ਅੱਗੇ ਅਸੀਂ ਜਦੋਂ ਅਸੀਂ ਪੜ੍ਹਦੇ ਸੀ ਲੋਕ ਬਾਹਰੋਂ ਸਾਡੇ ਕੋਲ ਇਨਫਰਾਸਟ੍ਰਕਚਰ ਦੇ ਕੇ ਇਲਾਜ ਕਰਾਉਣ ਆਉਂਦੇ ਸੀ, ਅੱਜ ਕੱਲ੍ਹ ਉਹ ਗੌਰਮੈਂਟ ਦਾ ਇਨਫਰਾਸਟ੍ਰਕਚਰ 10 ਸਾਲ ਬਾਅਦ ਉੱਥੇ ਲੱਗਿਆ ਲੱਗਦਾ ਜੋ ਅਸੀਂ ਪਹਿਲਾਂ ਆਪਣੇ ਪ੍ਰਾਈਵੇਟ ਸੈਕਟਰ 'ਚ ਲਗਾ ਲੈਂਦੇ। ਬਹੁਤ ਬੁਰਾ ਹਾਲ ਹੈ ਇੱਥੇ ਪੰਜਾਬ 'ਚ, ਅਨਇੰਪਲਾਇਮੈਂਟ ਇੰਨੀ ਹੈ, ਇੱਕ ਤਾਂ ਬੱਚੇ ਬਾਹਰ ਜਾ ਰਹੇ, ਜੇ ਥੋੜ੍ਹੇ ਬਹੁਤੇ ਪੜ੍ਹਦੇ ਵੀ ਜਿਹੜੇ ਰਹਿਣਾ ਵੀ ਚਾਹੁੰਦੇ ਸਾਊਥਰਨ ਸਟੇਟ 'ਚ, ਨਾ ਇੱਥੇ ਕੋਈ ਗੌਰਮੈਂਟ ਨੇ ਕੋਈ ਇਸ ਤਰ੍ਹਾਂ ਦਾ ਜੇ ਸੌਫਟਵੇਅਰ ਦਾ, ਜਿਵੇਂ ਅਸੀਂ ਜਾਈਏ ਦੇਖੋ ਬੈਂਗਲੋਰ 'ਚ ਜਾਂ ਪੁਣੇ 'ਚ ਕਿੰਨਾ ਵਧੀਆ ਸੈਟਅਪ ਹੋਇਆ, ਇੱਥੇ ਵਾਅਦੇ ਹੋਏ ਮੋਹਾਲੀ 'ਚ ਲਗਾਇਆ ਜਾਏਗਾ, ਹਜੇ ਤੱਕ ਕੁਛ ਨਹੀਂ ਹੋਇਆ, ਸਿਰਫ ਵਾਅਦੇ ਹੀ ਵਾਅਦੇ ਹੈ। ਪੰਜਾਬ ਦਾ ਜੋ ਐਟ ਪ੍ਰੈਜੈਂਟ ਸਿਚੁਏਸ਼ਨ ਹੈ ਉਹ ਬਹੁਤ ਥੱਲੇ ਆ ਗਏ, ਸਾਡੀ ਨਾਲ ਦੀ ਸਟੇਟ ਹਰਿਆਣਾ ਸਾਡੇ ਤੋਂ ਅੱਗੇ ਨਿਕਲ ਗਈ ਹੈ, ਸਾਡੇ ਨਾਲ ਦੀ ਸਟੇਟ ਜਿਹੜੀ ਪਿਛੜੀ ਹੋਈ ਸਟੇਟ ਸੀ ਹਿਲ ਸਟੇਟ, ਹਿਮਾਚਲ ਵੀ ਸਾਡਾ ਮੁਕਾਬਲਾ ਕਰ ਰਹੀ, ਸਾਡੇ ਤੋਂ ਅੱਗੇ ਨਿਕਲ ਗਈ, ਉੱਥੇ ਸਾਰੀ ਇੰਡਸਟਰੀ ਬੱਦੀ। ਇੱਕ ਜਗ੍ਹਾ ਹੈ ਉੱਥੇ ਇਸ ਵੇਲੇ ਫਾਰਮਾਸਿਊਟੀਕਲਸ ਦੀ ਸਾਰੀ ਇੰਡਸਟਰੀ ਇੰਡੀਆ ਦੀ ਉੱਥੇ ਸੈਟਅਪ ਹੋ ਜੀ, ਤੇ ਸਾਡੇ ਨਾਲ ਹੀ ਉਨਾ ਹੈ ਡਿਸਟ੍ਰਿਕਟ, ਉੱਥੇ ਗਗਰੇਟ ਹੈ, ਉੱਥੇ ਜਾ ਕੇ ਦੇਖੋ ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਣੀਆਂ ਉੱਥੇ ਸਾਰਾ ਮੈਨੂਫੈਕਚਰਿੰਗ ਸਟਾਰਟ ਕਰ ਲਈ ਹੈ। ਸਾਡੇ ਵੀ ਇੱਕ ਨਵੀਂ ਕੰਪਨੀ ਹਜੇ ਤੱਕ ਮੈਂ ਨਹੀਂ ਦੇਖੀ ਜਿਹੜੀ ਇੱਥੇ ਆ ਗਏ ਜਿਹਨੇ ਸੈਟਅਪ ਕੀਤਾ ਹੋਵੇ। ਬਿਲਕੁਲ ਅਨਇੰਪਲਾਇਮੈਂਟ, ਯੂਥ ਬਾਹਰ ਜਾ ਰਿਹਾ, ਨਸ਼ਾ ਹਰ ਪਿੰਡ 'ਚ ਹੈ। ਤੇ ਮੈਂ ਹੁਣ ਕੋਵਿਡ ਵੇਲੇ ਜਦੋਂ ਡਿਸਕਸ ਕਰਾਂਗਾ ਤੁਹਾਨੂੰ ਦੱਸਾਂਗਾ ਕਿ ਸਾਡੀ ਹੈਲਥ ਕਿਉਂ ਕਮਜ਼ੋਰ ਹੋਈ ਜੀ। ਦੇਖੋ ਕੋਵਿਡ ਦਾ ਟਾਈਮ ਹੈ ਜੀ, ਕੋਵਿਡ ਵਿੱਚ ਜੇ ਤੁਸੀਂ ਨੋਟ ਕਰੋ ਇੰਡੀਆ ਦੇ ਵਿੱਚ ਕੋਵਿਡ ਦੇ ਵਿੱਚ ਮੈਕਸਿਮਮ ਮ੍ਰਿਤਿਊ ਦਰ ਜਿਹੜੀ ਹੋ ਰਹੀ ਹੈ ਪੰਜਾਬ 'ਚ ਹੈ ਜੀ। ਪੰਜਾਬ ਦੇ ਵਿੱਚ ਮ੍ਰਿਤਿਊ ਦਰ ਕਿੰਨੀ ਹੋਈ, ਅਸੀਂ ਹੁਣ ਤੱਕ 14,500 ਬੰਦੇ ਕੋਵਿਡ ਦੀ ਸਮਝੋ ਕੋਵਿਡ ਨੂੰ ਚੜਾਤੇ ਮਰ ਗਏ, ਜਿਹਦੇ ਵਿੱਚੋਂ ਇਕੱਲੇ ਮਈ ਦੇ ਵਿੱਚ 5,500 ਡੈਥਸ ਹੋਈਆਂ। ਇੰਡੀਆ ਇਸ ਦੀ ਇੰਡੀਆ ਵਿੱਚ ਪੰਜਾਬ ਇਸ ਦੀ ਨੰਬਰ 1 ਸਟੇਟ ਜਿੱਥੇ ਮ੍ਰਿਤਿਊ ਦਰ ਹੋਈ। ਇਹ ਮ੍ਰਿਤਿਊ ਦਰ ਕਿਉਂ ਹੋਈ, ਇਹਦੇ ਪਿੱਛੇ ਬਹੁਤ ਰੀਜ਼ਨਸ ਹੈ ਐਂਡ ਗੌਰਮੈਂਟ ਨੇ ਕ੍ਰੀਏਟ ਕੀਤੇ ਹੋਏ ਰੀਜ਼ਨਸ ਜੀ। ਉਹ ਕੀ ਰੀਜ਼ਨਸ ਹੈ ਵੀ ਸਾਡੇ ਇੱਥੇ ਜਿਹੜੀ ਹੁਣ ਤੁਹਾਨੂੰ ਮੈਂ ਦੱਸਿਆ ਇੰਡਸਟਰੀ ਵਗੈਰਾ ਖਤਮ ਹੋ ਗਈ, ਹੁਣ ਨੰਬਰ 1 ਸੋਰਸ ਆਫ ਇਨਕਮ ਕੀ ਹੈ ਪੰਜਾਬ ਦਾ, ਸ਼ਰਾਬ ਤੋਂ ਜਿਹੜੀ ਇਨਕਮ ਆਉਂਦੀ ਹੈ ਜੀ। ਇੱਥੇ ਮੈਕਸਿਮਮ ਸ਼ਰਾਬ ਜਿਹੜੀ ਯੂਜ਼ਰ ਸਟੇਟ ਹੈ ਉਹ ਪੰਜਾਬ ਹੈ, ਉਹ ਸ਼ਰਾਬ ਤੇ ਨਸ਼ਿਆਂ ਕਰਕੇ ਬੱਚਿਆਂ ਦੇ ਵਿੱਚ ਉਹਨਾਂ ਦੀ ਹੈਲਥ ਸਾਰਿਆਂ ਦੀ ਹੈਲਥ ਕਮਜ਼ੋਰ ਹੋ ਗਈ। ਡਾਕਟਰ ਸਾਹਿਬ, ਤੁਸੀਂ ਸ਼ਰਾਬ ਤੇ ਕੋਵਿਡ ਦੀ ਗੱਲ ਕੀਤੀ ਹੈ, ਮੈਂ ਤੁਹਾਡੇ ਤੋਂ ਇੱਕ ਚੀਜ਼ ਪੁੱਛਣਾ ਚਾਹੁੰਦੀ ਹਾਂ ਇਹਦੇ 'ਚ ਕਿੰਨੀ ਕੁ ਸੱਚਾਈ ਆ, ਕਿ ਸੁਣਨ ਨੂੰ ਮਿਲਦਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਇਹ ਲੋਕਡਾਊਨ ਕਰਫਿਊ ਲੋਕਡਾਊਨ ਲੱਗਦਾ ਹੈ ਖਾਸ ਕਰਕੇ ਕੋਵਿਡ ਕਰਕੇ, ਕਿ ਇੱਕ ਬੰਦਾ, ਇੱਕ ਆਮ ਬੰਦਾ ਜਾਂਦਾ ਹੈ ਦੁੱਧ ਜਾਂ ਖਾਣ ਪੀਣ ਲਈ ਕੁਛ ਸਬਜ਼ੀਆਂ ਲੈਣ ਲਈ, ਉਹਨੂੰ ਕੁੱਟ ਕੇ ਪੁਲਿਸ ਇੱਕ ਪਾਸੇ ਕਰ ਦਿੰਦੀ ਹੈ, ਉਹ ਸਬਜ਼ੀਆਂ ਉਹ ਖਾਣ ਪੀਣ ਲਈ ਨਹੀਂ ਆਪਣਾ ਬੰਦੋਬਸਤ ਕਰ ਸਕਦਾ, ਬਟ ਉਹ ਠੇਕੇ 'ਤੇ ਜਾਂਦਾ ਸ਼ਰਾਬ ਲੈਣ ਲਈ, ਉਹਨੂੰ ਕੋਈ ਕੁਛ ਨਹੀਂ ਰੋਕਦਾ, ਸਾਰੇ ਠੇਕੇ ਖੁੱਲ੍ਹੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਇਹਦੇ 'ਚ ਸੱਚਾਈ ਤੋਂ ਵੀ ਮੈਂ ਅੱਗੇ, ਬਿਲਕੁਲ ਸੱਚਾਈ ਹੈ। ਗੱਲ ਇਹ ਹੈ ਸਾਰੇ ਚੀਜ਼ਾਂ ਬੰਦ ਹੁੰਦੀਆਂ ਸੀ ਲੋਕਡਾਊਨ 'ਚ,
सिर्फ शराब दियां दुकानां नूं खुल्लिया रखा जाता सी। क्यों? ये बहुत वड्डा साडी सोसाइटी लई, किसी वेले शराब पीना, जे असी शराब साडे घर दे देख लैंदे सी जी शराब कोई पी रहा तां बहुत गलत मन्निया जांदा सी। हुण तां शराब शरेआम घरां दे विच सप्लाई हो रही है। उस वेले एडा वड्डा स्कैम होया पिछले लॉकडाउन दे विच, जिहड़ा हजे तक गवर्नमेंट संभाल नहीं सकी भी शराब गई कित्थे, एक्साइज किन्नी चोरी हुई, घरां दे विच लोगां ने 6-6 महीने का स्टॉक कीता होया सी। ये शराब पीन करके मृत्यु दर, नशिया करके मृत्यु दर इन्नी है, नंबर वन स्टेट पंजाब है। साढ़े पंजाबियों की सेहत जीरो हो गई, जिहड़े असी इन्ने मजबूत हुंदे सी, दुध पीते सी, लस्सियां पीते सी, अच्छा साडियां सेहतां मन्नियां जांदियां सी पंजाबी दियां, हुण इन्नी अंदरों असी कमजोर हो गए हैं भी मृत्यु दर नंबर वन ते आ गई। बहुत ही मैं कहूँगी एक ट्रैजिक ट्रैजिक सिचुएशन रही है। इत्थे जरूर ये पूछना बनता है कि क्यों ये पंजाब दे नाल क्यों होया, ये कोई एक्सीडेंटली नहीं होया, गलती नाल नहीं ये चीज़ हुई, ये चीज़ा नहीं हुई। सो मैं ये बारे भी थोड़ी थोड़े नाल गल करना चाहवागी। डॉक्टर मुकेश गुप्ता जी, तुसी साडे नाल इस तरह जुड़े रहो, एक छोटी जी ब्रेक लई इत्थे रुकदे हां। व्यूअर्स तुसी भी जुड़े रहो, बहुत इंटरेस्टिंग गल हो रही है, गल जारी रहेगी ब्रेक तो उस पार। ब्रेक तो बाद साहब का स्वागत, तुसी वेख रहे हो प्रोग्राम अज दा मुद्दा गल हो रही है। साडे गेस्ट जो कि पंजाब दे इतिहास बारे सानू दस रहे है कि कुछ पास्ट विच होया जो सानू फ्यूचर बारे कुछ इंडिकेशन दे सकदा है, कुछ अंदाजा दे सकदा है कि आने वाले समय दे विच की कुछ होएगा। तो जिते हिस्टरी की गल आती है उत्थे पॉलिटिक्स की गल आती है। अज की डेट दे विच पॉलिटिक्स दे विच हेल्थ केयर नूं भी डिस्कस करना बहुत जरूरी बन गया है। इस करके सानू एक बार फिर ज्वाइन कर रहे साडे गैसट डॉक्टर मुकेश गुप्ता जी पंजाब तो। डॉक्टर गुप्ता द्वारा प्रोग्राम दे विच एक बार फिर स्वागत। प्रेजिडेंट इलैक्ट इंडियन रेडियोलॉजिकल इमेजिंग एसोसीएशन, वक् वक् वड्डे अहुदे तुसी होल्ड किए हैं जिते हेल्थ केयर लीडरशिप की गल आती है। तुसी ना कि सिर्फ वक् वक् एसोसीएशन के प्रेजिडेंट ते लीडर दे विच रहे हो, बट एक पास जो थोड़ी प्रोफेशनल ट्रजैक्टरी रही वो नाल दे नाल तुसी सोसाइटी लई समाजिक सेवा भी कर रहे हो, स्पेशली थ्रू कोशिश चैरिटेबल सोसाइटी, ओदी भी गल करांगे। बट उस तो पहले सर, साडी गल पंजाब की स्थिति के बारे हो रही थी, खास करके कोविड नू लैके, हेल्थ केयर नू लैके। तुसी उत्थे दे रहन वाले हो, तुसी इन चीज़ां नू लैके एक दर्द रखते हो अपने दिल दे विच, ए काफ़ी ऑबवियस है तुहाडी गल्लां सुन के। डॉक्टर गुप्ता, तुहानू की लगता है कि ये जो अज दी करंट स्थिति बन गई है, भावें वह नशियां नू लैके, शराब नू लैके, हेल्थ केयर नू लैके, जो इंडस्ट्रीज़ नू खत्म किया गया उन्हां नू लैके, ये हालात क्यों इत्थे तक पहुँचे है? हालात तुसीं खुद ही देख रहे हो, इस वेले जिहड़ी पंजाब दी गवर्नमेंट है, जदों पैंडेमिक है, इक एड्डी वड्डी असीं लहर चों निकल रहे हां, वो अपनी गवर्नमेंट सारी अपने आप नूं बचाण लई दिल्ली च बैठी हुई, जिहड़ी गवर्नमेंट अपने आप नूं बचा रही है वो लोगों नूं की बचाएगी? तुसीं खबरां देख रहे हो, सारी गवर्नमेंट उत्थे बैठी है, ਲੋਕਾਂ ਦਾ ਧਿਆਨ ਲੋਕਾਂ ਨੂੰ ਕਿਹਨੇ ਬਚਾਉਣਾ? ਉਹ ਆਪਣੀ ਇੱਕ ਸੰਕਰਮਣ ਦੀ ਲਹਿਰ ਚੋਂ ਨਿਕਲ ਰਹੇ, ਗੌਰਮੈਂਟ ਜਿੱਦਾਂ ਕਰੋਨਾ ਚੋਂ ਅਸੀਂ ਨਿਕਲ ਰਹੇ, ਉਹ ਆਪਣੇ ਆਪ ਇੱਕ ਲਹਿਰ ਚੋਂ ਨਿਕਲ ਰਹੇ ਆ। ਤੇ ਇਹ ਸਾਰੀਆਂ ਲਹਿਰਾਂ ਦੇਖੋ ਪੰਜਾਬ ਦੇ ਵਿੱਚ ਕੀ ਹੋਇਆ ਜੀ। 5 ਸਾਲ ਇੱਕ ਗੌਰਮੈਂਟ ਆਈ, ਉਹਨੇ ਕਿਹਾ ਤੂੰ ਅਗਲੇ ਸਾਲ ਤੂੰ ਆ ਜਾ, ਉਹ ਵਾਅਦਾ ਕਰਕੇ ਇੱਕ ਦੂਸਰੇ ਨਾਲ ਆਈ ਗਏ ਜੀ, ਆਪਣੀਆਂ ਸੀਟਾਂ ਭਰੀ ਗਏ। ਸੈਂਟਰ ਨੇ ਦੇਖਿਆ ਵੀ ਇਹਨਾਂ ਦੀਆਂ ਤਾਂ 13 ਸੀਟਾਂ, ਸਾਡੀ ਕੋਈ ਆਵਾਜ਼ ਨਹੀਂ ਸੁਣੀ ਸੈਂਟਰ ਨੇ, ਕੋਈ ਵੀ ਗਵਰਨਮੈਂਟ, ਕਾਂਗਰਸ, ਬੀਜੇਪੀ, ਕੋਈ ਵੀ ਸੈਂਟਰ ਚਾਹੀ, ਉਹਨੇ ਪੰਜਾਬ ਦੇ ਨਾਲ ਕੋਈ ਵੀ ਨਿਆਂ ਨਹੀਂ ਕੀਤਾ, ਸਾਡੀ ਕੋਈ ਵੱਡੀ ਇੰਡਸਟਰੀ ਨਹੀਂ ਲਗਾਈ, ਜੋ ਸਾਨੂੰ ਸੈਂਟਰ ਤੋਂ ਆਉਣਾ ਚਾਹੀਦਾ ਸੀਗਾ ਉਹ ਸਾਨੂੰ ਨਹੀਂ ਮਿਲਿਆ। ਲਿਆਉਣਾ ਕਿਹਨੇ ਸੀ? ਇਹ ਸਟੇਟ ਗਵਰਨਮੈਂਟਸ ਨੇ, ਇਹ ਹੈਂਡ ਇਨ ਗਲਵ ਉਹਨਾਂ ਦਾ ਕਰਦੇ ਰਹੇ, ਸਕੈਮ ਕਰਦੇ ਰਹੇ, ਇਹਨਾਂ ਦੇ ਸਕੈਮ ਕਰਦੇ ਰਹੇ ਮੇਰਾ ਖਿਆਲ, ਜਾਂ ਜਿਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ, ਜਿਹੜਾ ਪੰਜਾਬ ਨੂੰ ਜੀ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹ ਮਸਲਾ ਉੱਠ ਰਿਹਾ ਵੀ 4.5 ਸਾਲ ਚ ਕੀ ਕੀਤਾ। ਇੰਨਾ ਹੀ ਅਕਾਲੀ ਦਲ ਜਦੋਂ ਆਇਆ ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਲੋਕਾਂ ਨਾਲ ਵਾਅਦੇ ਕੀਤੇ, ਉਹ ਵਾਅਦੇ ਪੂਰੇ ਨਹੀਂ ਹੋਏ, ਨਸ਼ੇ ਸੀਗੇ, ਨਸ਼ੇ ਵਧੇ, ਲੋਕਾਂ ਨੇ ਸੋਚਿਆ ਵੀ ਇਹ ਗੌਰਮੈਂਟ ਨਸ਼ਿਆਂ ਤੇ ਠੱਲ ਪਾਏਗੀ, ਇਹ ਗੌਰਮੈਂਟ ਕਿਹਾ 1 ਮਹੀਨੇ ਚ ਮੈਂ ਨਸ਼ਾ ਖਤਮ ਕਰ ਦੂੰ। ਨਸ਼ਾ ਤਾਂ ਉੱਥੇ ਹੀ ਹੈ, ਜਾਇ ਵੱਧ ਗਿਆ। ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜਾ ਪ੍ਰੈਕਟੀਕਲੀ ਨਜ਼ਰ ਆਇਆ ਕੋਵਿਡ ਦੇ ਵਿੱਚ, ਸਾਰਿਆਂ ਤੋਂ ਜ਼ਿਆਦਾ ਦਰ
ਇੱਥੇ ਹੋਇਆ ਜੀ। ਛੋਟੀ ਜਿਹੀ ਸਟੇਟ ਹੈ ਪੰਜਾਬ ਜੀ ਜਿਹਦੇ ਵਿੱਚ ਮੈਕਸਿਮਮ ਮ੍ਰਿਤਿਊ ਦਰ ਰਿਹਾ ਜੀ। ਇਹ ਸ਼ੋਅ ਕਰ ਸਾਡੀਆਂ ਪੁਰਾਣੀਆਂ ਗਵਰਨਮੈਂਟ ਜਦੋਂ ਦਾ ਪੰਜਾਬ ਬਣਿਆ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਆਉਣ ਵਾਲੇ ਟਾਈਮ 'ਚ ਸਾਨੂੰ ਇੱਥੇ ਇਹੋ ਜਿਹੇ ਲੋਕ ਚਾਹੀਦੇ ਹੈ ਜਿਹੜੇ ਪੰਜਾਬ ਨੂੰ ਇਸ ਜੋ ਤਰਾਸਦੀ ਚੋਂ ਨਿਕਲ ਰਿਹਾ ਉਹਨੂੰ ਹੱਲ ਪਾਈਏ ਜੀ। ਕੱਲ ਕਿਵੇਂ ਕਿ ਸਾਡਾ ਜੇ ਯੂਥ ਬਾਹਰ ਨਹੀਂ ਜਾਏਗਾ ਉਹਨੂੰ ਇੱਥੇ ਇੰਪਲੋਇਮੈਂਟ ਮਿਲੇਗੀ, ਇੱਥੇ ਮੈਡੀਕਲ ਸਿਸਟਮ ਬੜਾ ਹਾਈ ਸਟੈਂਡਰਡ ਹੋਏਗਾ, ਇੱਥੇ ਇੰਡਸਟਰੀ ਨੂੰ ਐਸੇ ਮੌਕੇ ਦਿੱਤੇ ਜਾਣਗੇ ਜਿਹੜੀ ਇੰਡਸਟਰੀ ਇੱਥੇ ਸੈਟਲ ਹੋ, ਬਾਹਰੋਂ ਵੀ ਲੋਕ ਆ ਕੇ ਇੰਡਸਟਰੀ ਸੈਟਲ ਇੱਥੇ ਇੰਡੀਅਨ ਵੀ ਇੰਡਸਟਰੀ ਸੈਟਲ ਕਰਨਾ ਚਾਹੁੰਦਾ ਫੋਰਨਰਸ ਤਾਂ ਕੀ ਕਰ, ਜੇ ਥੋੜਾ ਬਹੁਤਾ ਸਾਡਾ ਚਾਹ ਹੈ ਤਾਂ ਐਨ ਆਰ ਆਈ ਤੁਸੀਂ ਲੋਕ ਕਰ, ਤੁਹਾਡੀ ਸਹਾਇਤਾ ਨਾਲ ਪੰਜਾਬ ਚੱਲ ਰਿਹਾ। ਜੇ ਐਨ ਆਰ ਆਈ ਮਦਦ ਨਾ ਕਰਨ ਕਿਉਂਕਿ ਐਨ ਆਰ ਆਈ ਪੰਜਾਬ ਦੇ ਬਹੁਤ ਲੋਕ ਬਾਹਰ ਜਾ ਕੇ ਸੈਟਲ ਹੈ, ਉਹ ਲੋਕ ਸਾਡੀ ਮਦਦ ਕਰ ਰਹੇ ਜਿਹਨਾਂ ਦੇ ਸਾਰੇ ਪੰਜਾਬ ਚੱਲ ਰਿਹਾ। ਮੈਂ ਤਾਂ ਕਹਿੰਦਾ ਐਨ ਆਰ ਆਈ ਦਾ ਮੈਂ ਬਹੁਤ ਧੰਨਵਾਦ ਦਿਆਂ ਜਿਹੜੇ ਜੋ ਸਾਡਾ ਪੰਜਾਬ ਇਹ ਡਰੈਕ ਚਲਾ ਰਿਹਾ जी। डॉक्टर साहब एन आर आईज आई मीन ऑफकोर्स ये बहुत वधिया तुसी अपना यू नो एक्सप्रेस किया कि एन आर आईज की कितनी वड्डी देन है पंजाब दे किसी ना किसी हद तक सफलता दी तुसी कह लो या सर्वाइवल दी कह लो, बट एन आर आईज नू इलेक्ट तो नहीं किया जाता एक पोजिशन लई एक अथॉरिटी एक लीडरशिप रोल नू निभाने लई, जिन्हां नू इलेक्ट किया जाता जिन्हां नू वोटां पाईआं जांदीआं हैं ਉਹਨਾਂ ਦਾ ਇੱਥੇ ਕੀ ਰੋਲ ਬਣਨਾ ਚਾਹੀਦਾ, ਖਾਸ ਕਰਕੇ ਹੁਣ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਹੋਰ ਸਾਨੂੰ ਪ੍ਰੋਮਿਸਿਸ ਸੁਣਨ ਨੂੰ ਮਿਲਣਗੇ, ਬਟ ਇਸ ਵਾਰੀ ਤੁਹਾਨੂੰ ਕੀ ਲੱਗਦਾ ਲੋਕਾਂ ਨੂੰ ਕਿਸ ਮੈਜਰਿੰਗ ਸਟਿੱਕ ਦੇ ਖਿਲਾਫ ਆਪਣੇ ਲੀਡਰਸ ਨੂੰ ਜੱਜ ਕਰਨਾ ਚਾਹੀਦਾ ਹੈ ਕਿ ਇਹ ਸਾਡੇ ਲਈ ਸਹੀ ਹੈ ਇਹ ਗਲਤ ਹੈ? ਪੰਜਾਬ ਦਾ ਸਿਟੀਜ਼ਨ ਹੋਣ ਕਰਕੇ ਜਿਹੜੀਆਂ ਮੈਂ ਪ੍ਰੋਬਲਮਸ ਤੁਹਾਨੂੰ ਦੱਸੀਆਂ ਸਾਨੂੰ ਤੇ ਮੇਰੀ ਸਟੇਕ ਇਹ ਰੱਖਣੀ ਚਾਹੀਦੀ ਵੀ ਇਹ ਜਿਹੜੀਆਂ ਪ੍ਰੋਬਲਮਸ ਹੈ ਇਹ ਪ੍ਰੋਮਿਸਿਸ ਨਾ ਹੋਣ, ਅਸੀਂ ਉਹ ਬੰਦੇ ਦੇਖੀਏ ਜਿਹੜੇ ਇਹ ਪ੍ਰੋਮਿਸਿਸ ਜਿਹੜੀਆਂ ਕਰਦੇ ਆ ਉਹ ਹੱਲ ਕਰਨ ਵਾਲੇ ਬੰਦੇ ਹੋਣ। ਪ੍ਰੋਮਿਸਿਸ ਅੱਛੇ ਬੜੀਆਂ ਹੋਈਆਂ ਹੁਣ ਵੀ ਪ੍ਰੋਮਿਸਿਸ, ਪਰ ਯਾਰ ਸਟੇਕ ਇਹ ਹੋਣੀ ਚਾਹੀਦੀ ਜਿਹੜਾ ਪੰਜਾਬ ਇਸ ਵੇਲੇ ਬਹੁਤ ਨੀਚੇ ਚਲਾ ਗਿਆ ਉਹਦੇ ਲਈ ਐਨਰਜੈਟਿਕ ਬੰਦੇ ਹੋਣ ਜਿਨ੍ਹਾਂ ਦੀ ਸੁਸਾਇਟੀ ਦੇ ਵਿੱਚ ਕੋਈ ਪੁੱਛ ਗਿੱਛ ਹੋਵੇ, ਗੁੱਡਾ ਐਲੀਮੈਂਟ ਨਾ ਹੋ। ਉਹਨਾਂ ਦਾ ਪੁਰਾਣਾ ਇਤਿਹਾਸ ਦੇਖਿਆ ਜਾਣਾ ਚਾਹੀਦਾ ਵੀ ਉਹ ਪੁਰਾਣਾ ਤਾਰੇ ਕਾਲ ਦੇ ਵਿੱਚ ਉਹਨਾਂ ਨੇ ਪੰਜਾਬ ਲਈ ਕੀ ਕੀਤਾ, ਇਹ ਨਹੀਂ ਵੀ ਅਸੀਂ ਪੁਰਾਣੇ ਲੀਡਰ ਦੀ ਚੁਣ ਲਈਏ, ਨਵੇਂ ਬੰਦਿਆਂ ਨੂੰ ਵੀ ਚਾਂਸ ਦਿਓ, ਲੋਕਾਂ ਨੂੰ ਨਵੇਂ ਬੰਦਿਆਂ ਨੂੰ ਚਾਂਸ ਦੇਣਾ ਚਾਹੀਦਾ ਜਿਹੜੇ ਪੰਜਾਬ ਨੂੰ ਉਸ ਪੋਜੀਸ਼ਨ ਤੇ ਲੈ ਕੇ ਜਾਣ ਜਦੋਂ ਪੰਜਾਬੀ ਨੂੰ ਦੇਖ ਕੇ ਸਾਰੇ ਕਹਿੰਦੇ ਸੀ ਇਹ ਪੰਜਾਬ ਦਾ ਬੰਦਾ, ਨੰਬਰ 1 ਸਟੇਟ ਸੀ ਸਾਡੀ, ਇਸ ਵੇਲੇ ਅਸੀਂ ਬਿਹਾਰ ਦੇ ਬਰਾਬਰ ਖੜੇ ਹੋਣ ਨੂੰ ਤਿਆਰ ਹੋ ਗਏ। ਇੱਥੇ ਹੁਣ ਬਿਹਾਰ ਦੀ ਲੇਬਰ ਵੀ ਆਉਣਾ ਨਹੀਂ ਚਾਹੁੰਦੀ ਕਿਉਂਕਿ ਉਹਨਾਂ ਨੂੰ ਵੀ ਉੱਥੇ ਇੰਪਲੋਇਮੈਂਟ ਮਿਲ ਗਈ। ਯਾਰ ਸਟੇਕ ਇਹ ਹੋਣੀ ਚਾਹੀਦੀ ਨਵੇਂ ਬੰਦੇ ਬਸ਼ੱਕ ਲੋਕ ਇਲੈਕਟ ਕਰਨ, ਉਹ ਦੇਖਣ ਪੰਜਾਬ ਦੀ ਡਿਵੈਲਪਮੈਂਟ ਕੌਣ ਪਾਰਟੀ ਕਰ ਸਕਦੀ ਹੈ, ਉਸ ਪਾਰਟੀ ਦੇ ਨਾਲ ਲੋਕਾਂ ਨੂੰ ਖੜੇ ਹੋਣਾ ਚਾਹੀਦਾ ਹੈ, ਨਾ ਕਿ ਸਾਨੂੰ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਦੇ ਨਾਲ, ਸਾਨੂੰ ਕਿਸੇ ਹਿੰਦੂ ਸਿੱਖ ਦੇ ਨਾਲ ਲੜਾਉਣ ਵਾਲੇ ਬੰਦਿਆਂ ਦੇ ਨਾਲ, ਸਾਨੂੰ ਪੰਜਾਬੀਅਤ ਦੇ ਨਾਲ ਖੜਾ ਹੋਣਾ ਪਏਗਾ। ਸਾਨੂੰ ਇਹ ਸਾਰੀਆਂ ਚੀਜ਼ਾਂ ਜਾਤ ਪਾਤ ਦੀ ਰਾਜਨੀਤੀ ਧਰਮ ਦੀ ਰਾਜਨੀਤੀ ਹੋਰ ਖੋਖਲੀਆਂ ਰਾਜਨੀਤੀਆਂ ਜਿਹੜੇ ਲੋਕ ਚਲਾ ਰਹੇ ਹੈ ਵੰਡ ਰਹੇ ਹੈ ਸੁਸਾਇਟੀ, ਉਹਨਾਂ ਤੋਂ ਹਟ ਕੇ ਉਹਨਾਂ ਦੀ ਸੋਚ ਤੋਂ ਹਟ ਕੇ ਸਾਨੂੰ ਪੰਜਾਬੀਅਤ ਦੀ ਸੋਚ ਲਿਆ ਕੇ ਕੱਚੇ ਪੰਜਾਬ ਲਈ ਜਿਹੜਾ ਸੋਚਦੇ ਆ ਉਹਨੂੰ ਵੋਟ ਪਾਉਣੀ ਚਾਹੀਦੀ। ਡਾਕਟਰ ਸਾਹਿਬ ਤੁਹਾਨੂੰ ਲੱਗਦਾ ਕਿ ਇਸ ਵੇਲੇ ਜੋ ਲੋਕੀ ਅੱਗੇ ਆ ਰਹੇ ਹੈ ਲੀਡਰਸ ਦੇ ਤੌਰ 'ਤੇ ਉਹਨਾਂ ਵਿੱਚੋਂ ਕੋਈ ਇਹੋ ਜਿਹਾ ਇੰਡੀਵਿਜੁਅਲ ਹੈਗਾ ਜੋ ਤੁਸੀਂ ਹੁਣੇ ਸਾਡੇ ਲਈ ਡਿਸਕ੍ਰਾਈਬ ਕੀਤਾ ਹੈ ਜੋ ਇਨ ਸਾਰੀ ਖੋਖਲੀਆਂ ਰਾਜਨੀਤੀਆਂ ਨੂੰ ਇੱਕ ਪਾਸੇ ਰੱਖ ਕੇ ਸੱਚਾ ਸੁੱਚਾ ਲੀਡਰ ਹੋਏ ਜਿਹਦੀ ਅੱਜ ਮੈਂ ਕਹਾਂਗੀ ਡੈਸਪਰੇਟਲੀ ਲੋੜ ਹੈ, ਤੁਹਾਡੇ ਖਿਆਲ 'ਚ ਕੋਈ ਇਹੋ ਜਿਹਾ ਬੰਦਾ ਤੁਹਾਨੂੰ ਦਿਸ ਰਿਹਾ ਹੈ ਅਗਲੇ ਸਾਲ ਲਈ? ਦੇਖੋ ਇੱਕ ਮੰਥਨ ਚੱਲ ਰਿਹਾ, ਜਿਵੇਂ ਮੰਥਨ ਦੇ ਵਿੱਚ ਹੁਣ ਕਿਹੜਾ ਬੰਦਾ ਅੱਗੇ ਆਏਗਾ ਇਹ ਮੈਂ ਨਹੀਂ ਕਹਿ ਸਕਦਾ, ਚਾਰ ਪੰਜ ਬੰਦੇ ਮੇਰੀ ਨਜ਼ਰ 'ਚ ਹੈਗੇ ਹੈ ਬਟ ਉਹ ਮੈਂ ਅਜੇ ਬੋਲ ਨਹੀਂ ਸਕਦਾ ਉਹਨਾਂ ਬਾਰੇ, ਪਰ ਉਹ ਬੰਦੇ ਪੰਜਾਬ ਨੂੰ ਲਿਆ ਸਕਦੇ, ਉਹ ਐਨਰਜੈਟਿਕ ਹੈ ਯੰਗ ਹੈ, ਸਾਨੂੰ ਉਹ ਪੁਰਾਣੇ ਬੰਦੇ ਜਿਹੜੀ ਪੁਰਾਣੀ ਸੋਚ ਰੱਖਦੇ ਆ ਡਿਵਾਈਡ ਕਰ ਦਿਓ ਧਰਮ ਦੀ ਰਾਜਨੀਤੀ ਕਰ ਲਓ ਹੋਰ ਤਰ੍ਹਾਂ ਦੀਆਂ ਰਾਜਨੀਤੀਆਂ ਐਲੀਮੈਂਟ ਕਰਵਾ ਦਿਓ ਨਸ਼ੇ ਵੇਚ ਦਿਓ, ਉਹਨਾਂ ਦੇ ਨਾਲ ਨਹੀਂ ਚੱਲਣਾ, ਅਸੀਂ ਪੰਜਾਬ ਨੂੰ ਇੱਕ ਸਟਰੋਂਗ ਲੀਡਰ ਦੇਣਾ ਹੈ ਉਹਨੂੰ ਰਹਿਨੁਮਾਈ ਦੇਣੀ ਹੈ ਜਿਹੜਾ ਪੰਜਾਬ ਨੂੰ ਫਿਰ ਉਹੀ ਪੋਜੀਸ਼ਨ ਤੇ ਲਿਆਵੇ ਤੇ ਅਸੀਂ ਉਹਦੇ ਨਾਲ
एज ए डॉक्टर पढ़ी लिखी जनता या सारी जनता है जी, असी उहदे नाल जी। एंड डॉक्टर साहब मैं जरूर इतने ये भी पूछना चाहवागी कि ये जो तुम डिस्क्राइब कर रहे हो ये जो शख्सियत है ये भावें आप तुम उन्हों का नाम नहीं साढ़े नाल इस वेले शेयर कर सकते ये किसी एग्जिस्टिंग पार्टी विच मौजूद हैं या वक्रे हट के कोई नवी पार्टी चो निकलेंगी। बट इतने एक हो छोटी जी सानू ब्रेक लिए रुकना पै रहा व्यूअर्स इस तरह जुड़े रहो कन्वरसेशन जारी रहेगी ब्रेक तो उस पार बाद मुड़ हाजिर हो तुसी वेख रहे हो प्रोग्राम अज दा मुद्दा ते साडा अक्सर इस प्रोग्राम दे विच पंजाब नू लैके मुद्दा हुंदा ते अज ता बिल्कुल इस चीज़ ते ही गल हो रही है। साडे नाल इस डिस्कशन दे विच पॉलिटिक्स हैल्थ केयर हिस्ट्री सारी चीज़ां ते अपने विषय अपने विचार सांझे करन लई सानू ज्वाइन करे डॉक्टर मुकेश गुप्ता जी पंजाब तो। डॉक्टर गुप्ता जी एक बार फिर प्रोग्राम दे विच तुहानू स्वागत करदे हां। डॉक्टर साहब तुसी लीडरशिप की गल कर रहे सी पॉलिटिक्स की गल कर रहे सी भावें जो पंजाब दे नाल दिलों जुड़े हुए NRIs है उन्होंने बहुत वध चढ़ के सपोर्ट की है बट एक्चुअलिटी दे विच ये जो काम हो रहा है ये पहले तो जो लीडरशिप हैगी जो इलेक्टेड ऑफिशियल तौर पर जिन्हों की ये ड्यूटी बनती है जिन्हों पब्लिक सर्वेंट्स कहा जाता है पब्लिक दे आम आदमी दे वो नौकर कहे जाते हैं उना दा ये फर्ज बनता है उना विच्चों इस वेले जिस तरह तुसी डिस्क्राइब कर रहे हो ये फर्ज बिल्कुल ही निभाया गया। बट आने वाले समय दे विच एक होर इलेक्शन दा सीजन शुरू हो गया लीडर्स दी तुसी गल कर रहे सी मैं पार्टी बारे थोड़ा जा तुहाडे तो पुछना चाहती हाँ किसान मोर्चे नूं लैके ये गल काफ़ी हुण खुले तरह हो रही है कि किसानां दी अपनी पार्टी बननी चाहिए है जिन लीडरां दी तुसी गल कर रहे सी या जो तुसी वेखदे हो सोचदे हो कि इस तरह दा लीडर अगे आना चाहिए पंजाब दे विच ओ किसी एग्जिस्टिंग पार्टी विचों आऊगा तुहानू लगदा है या किसी नवी पार्टी विचों आऊगा भावें ओह किसान पार्टी होए या कोई भी होर नवी एंटिटी होए। एज वेल पंजाब दी सिचुएशन बड़ी कंफ्यूजिंग है जी कोविड करके जो पंजाब दे विच पॉलिटिकल एक्टिविटीज होनियां चाहीदियां सी पिछले 4-5 महीने तो वो बिल्कुल उत्थी खड़ियां जीरो ते खड़ियां जी बड़ा गतिविधियां चल रही अंदर खाते चल रही जी हुण जे असीं देखिए झात मारीए कि सानू केड़े केड़े लीडर्स अगे आण नूं फिर रहे है वो हजे असीं अगले महीने सानू पता लगेगा मंथन च है वो एग्जिस्टिंग पार्टीज भी है ते ਉਦਾਂ ਵੀ ਸੁਸਾਇਟੀ ਚ ਵੀ ਹੈ ਜਿਹੜੇ ਸਾਨੂੰ ਦਿਖ ਰਹੇ ਉਹਨਾਂ ਵਿੱਚੋਂ ਲੋਕ ਕਿਹਨੂੰ ਅੱਗੇ ਲੈ ਕੇ ਆਉਂਦੇ ਹੈ ਮੈਨੂੰ ਜੋ ਲੱਗਦਾ ਹੈ ਪੰਜਾਬ ਦਾ ਸਾਰਾ ਵਾਤਾਵਰਨ ਬਹੁਤ ਇਲੈਕਸ਼ਨ ਦੇ ਕੋਲ ਜਾ ਕੇ ਇਹ ਗੱਲ ਕਲੀਅਰ ਹੋਏਗੀ ਮੋਸਟ ਪ੍ਰੋਬਬਲੀ ਅਗਸਤ ਦੇ ਵਿੱਚ ਕਿ ਲੋਕ ਕਿਹਦੇ ਵੱਲ ਚੱਲ ਰਹੇ ਇਸ ਵੇਲੇ ਅਸੀਂ ਸਾਰੇ ਲੋਕ ਕਨਫਿਊਜ਼ ਹੈ ਸਾਨੂੰ ਕੋਈ ਲੀਡਰ ਨਜ਼ਰ ਨਹੀਂ ਆ ਰਿਹਾ ਜਿਹੜਾ ਪੰਜਾਬ ਨੂੰ ਉਸ ਉਚਾਈਆਂ ਤੇ ਲਿਜਾਣ ਲਈ ਹੋਵੇ ਹਜੇ ਕਿਸੇ ਨੇ ਆਪਣੇ ਆਪ ਨੂੰ ਡਿਕਲੇਅਰ ਵੀ ਨਹੀਂ ਕੀਤਾ ਵੀ ਮੈਂ ਲੀਡ ਕਰਾਂਗਾ ਹਰੇਕ ਬੰਦਾ ਕਨਫਿਊਜ਼ ਹੈ ਜਿਹੜਾ ਮੰਥਨ ਚੱਲ ਰਿਹਾ ਇਹਦੇ ਵਿੱਚੋਂ ਵੀ ਕੋਈ ਲੀਡਰ ਆ ਸਕਦਾ ਹੈ ਅਕਾਲੀਆਂ ਦੇ ਵਿੱਚੋਂ ਵੀ ਕੋਈ ਛੱਡ ਕੇ ਜਾਂ ਆਪ ਪਾਰਟੀ ਹੈ ਜਾਂ ਹੋਰ ਕੋਈ ਸੋਸਾਇਟੀ ਚੋਂ ਆ ਸਕਦਾ ਕਿਸਾਨ ਜਿੱਥੇ ਬੰਦੀਆਂ ਚੋਂ ਵੀ ਆ ਸਕਦਾ जी जी डॉक्टर साहब जो इस वेले आई मीन ऑफकोर्स कोविड ने काफ़ी चीज़ा काफ़ी पाबंदियाँ लगाई हुई हैं बट रीसेंटली जो वेस्ट बंगाल दे इलेक्शंस ने सानू दिखाया ऑफकोर्स उन महीनों दे विच वोटिंग तो पहले इलेक्शन तो पहले यू नो पॉलिटिकल सारी मशीनरी एक्टिव सीगी रैलियाँ हो रही सी ओदा की कोविड नू लैके नतीजा होया सारियां नू किसी हद तक पता ही है बट जो उस इलेक्शन का नतीजा लिख लिया जिस तरह ममता बैनर्जी ने वो जित एक बारी फिर प्राप्त की उस चीज़ नू लैके सानू कोई लैसनस मिल सकते हैं कि पंजाब दे विच की होन जाऊगा किस तरह की वेव आ सकती है। मैं तो ये गल कहांगा भी इलेक्शन तो ज्यादा जरूरी है ना पब्लिक हेल्थ है जे सानू लगे भी थर्ड वेव आने वाली है सानू इलेक्शन प्रोसेस नू पोस्टपोन कर देना चाहिए जी थोड़ा देखना चाहिए असी जे ये चीजा नू पढ़े लिखे लोग नहीं समझांगे तो कौन समझेगा जी जी इलेक्शन इज नॉट मोर इंपॉर्टेंट देन द हेल्थ ऑफ द कंट्री। डॉक्टर साहब आई मीन इन ऑल रियलिटी तुहानू लगता है कि इहो जी की चीज होएगी कोई इलेक्शन नू पोस्टपोन किया जाएगा आई मीन तुहानू लगता है कि मैनू नहीं लगता क्योंकि मैं जो इंडिया का सीन देख रहा
ਉਹ ਹੈਲਥ ਨੂੰ ਬਹੁਤ ਪਿੱਛੇ, ਸਾਡਾ ਬਜਟ ਹੈਲਥ ਲਈ 2% ਹੈ ਇੱਕ ਸਾਲ ਦੇ ਵਿੱਚ। ਫਸਟ ਵੇਵ ਤੋਂ ਬਾਅਦ ਅਸੀਂ ਕੋਈ ਆਕਸੀਜਨ ਪਲਾਂਟ ਨਹੀਂ ਲਗਾਏ, ਅਸੀਂ ਹੈਲਥ ਨੂੰ ਬੜਾ ਕੈਜੂਅਲ ਲਿਆ ਜਿਹੜਾ ਸਾਨੂੰ ਹੁਣ ਭੁਗਤਣਾ ਪਿਆ। ਸੋ ਲੈਟ ਮੀ ਆਸਕ ਯੂ ਦਿਸ, ਹਾਂਜੀ ਸੋ ਲੈਟ ਮੀ ਆਸਕ ਯੂ ਦਿਸ, ਪੰਜਾਬ ਦੇ ਵਿੱਚ ਯੂ ਨੋ ਵਾਂਸ ਅਗੇਨ ਇਲੈਕਸ਼ਨਸ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਦੇ ਵਾਅਦੇ ਬਣਾਏ ਜਾਂਦੇ ਆ, ਹੈ ਨਾ, ਐਂਡ ਇੱਕ ਨਾਰਮਲ ਰੂਟੀਨ ਜਾਂ ਯੂ ਨੋ ਇੱਕ ਪ੍ਰੋਸੈਸ ਹੋ ਗਿਆ ਕਿ ਇਲੈਕਸ਼ਨ ਟਾਈਮ ਆਉਂਦਾ ਹੈ, ਵੱਡੇ ਵੱਡੇ ਵਾਅਦੇ ਬਣਾਏ ਜਾਂਦੇ ਆ ਅਤੇ ਇਲੈਕਸ਼ਨਾਂ ਤੋਂ ਬਾਅਦ ਮਤਲਬ ਯੂ ਨੋ ਕੋਈ ਨਾਮੋ ਨਿਸ਼ਾਨ ਨਹੀਂ, ਰਾਈਟ? ਬਟ ਵਾਂਸ ਅਗੇਨ ਹੈਲਥ ਕੇਅਰ ਨੂੰ ਲੈ ਕੇ ਤੁਸੀਂ ਇਹ ਪੁਆਇੰਟ ਆਊਟ ਕੀਤਾ, ਬਹੁਤ ਇੰਟਰਸਟਿੰਗ ਫਿਗਰ ਸਾਡੇ ਨਾਲ ਸ਼ੇਅਰ ਕੀਤਾ ਕਿ ਇੰਡੀਆ ਦਾ ਐਕਸਪੈਂਡੀਚਰ ਹੈਲਥ ਕੇਅਰ 'ਤੇ ਸਿਰਫ 2% ਹੈ ਬਜਟ ਦੇ ਵਿੱਚ, ਰਾਈਟ? ਅਗਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਕੀ ਹੈਲਥ ਕੇਅਰ ਦੀ ਕੀ ਪ੍ਰਾਇੋਰਟੀ ਹੋਣੀ ਚਾਹੀਦੀ, ਕੀ ਸਪੈਸੀਫਿਕ ਚੀਜ਼ਾਂ ਲੋਕਾਂ ਦੇ ਦਿਮਾਗ 'ਚ ਹੋਣੀਆਂ ਚਾਹੀਦੀਆਂ ਕਿ ਹੈਲਥ ਕੇਅਰ ਨੂੰ ਲੈ ਕੇ ਸਾਨੂੰ ਇਹ ਚੀਜ਼ਾਂ ਚਾਹੀਦੀਆਂ? ਦੇਖੋ, ਪੰਜਾਬ ਦਾ ਹੈਲਥ ਕੇਅਰ ਸਿਸਟਮ ਜਿਹੜਾ ਹੈਗਾ ਉਹ ਪ੍ਰਾਈਵੇਟ ਸੈਟਅਪ ਤੇ ਹੀ ਚੱਲ ਰਿਹਾ। ਜੇ ਤੁਸੀਂ ਦੇਖੀਏ, ਮੈਂ ਗੌਰਮੈਂਟ ਜੌਬ 'ਚ ਵੀ ਰਿਹਾ ਤੇ ਉਸ ਤੋਂ ਬਾਅਦ ਮੈਂ ਆਪਣਾ ਕੰਮ ਸਟਾਰਟ ਕੀਤਾ। ਮੈਂ ਦੋਨੇ ਪਾਸੇ, ਪਹਿਲਾਂ ਮੈਂ ਗੌਰਮੈਂਟ ਜੌਬ ਸੀ, ਫਿਰ ਮੈਂ ਡੀਆਰਐਸ ਲੈ ਕੇ ਆਪਣਾ ਪ੍ਰਾਈਵੇਟ ਸੈਕਟਰ ਪਿਛਲੇ 15 ਸਾਲ ਤੋਂ ਜੀ। ਮੈਂ ਦੋਨੇ ਜਗ੍ਹਾ ਦੇਖੀਆਂ। ਹੁਣ ਸਾਡਾ ਜਿਹੜਾ ਗੌਰਮੈਂਟ ਸੈਕਟਰ ਹੈ ਉਹ ਬਿਲਕੁਲ ਕਮਜ਼ੋਰ ਹੈ। ਪੰਜਾਬ ਦੇ ਵਿੱਚ ਜੇ ਕੋਵਿਡ ਦਾ ਬਚਾਅ ਹੋਇਆ ਉਹ ਪ੍ਰਾਈਵੇਟ ਸੈਕਟਰ ਨੇ ਕੀਤਾ। ਹੁਣ ਤੁਸੀਂ ਦੇਖਿਆ ਹੋਣਾ, ਕਿਸਾਨ ਵੀ ਪਟਿਆਲੇ ਵਿੱਚ ਸੜਕਾਂ ਤੇ ਬੈਠੇ ਹੋਏ ਆ ਵੀ ਪ੍ਰਾਈਵੇਟ ਹਸਪਤਾਲਾਂ ਨੇ ਫੀਸ ਬੜੀ ਲਈ। ਉਹਨਾਂ ਨੇ ਬੜਾ ਸੋਹਣਾ ਡਿਸਿਪਲਿਨ ਅੰਦੋਲਨ ਕੀਤਾ ਕਿਸਾਨਾਂ ਨੇ, ਮੈਂ ਬੜਾ ਖੁਸ਼ ਹਾਂ। ਪੂਰਾ ਮਾਸਕ ਪਾ ਕੇ ਡਿਸਟੈਂਸ ਮੇਨ ਕਰਦੇ, 3 ਦਿਨ ਉਹਨਾਂ ਨੇ ਧਰਨਾ ਦਿੱਤਾ। ਵਾਓ! ਹੁਣ ਹਸਪਤਾਲਾਂ ਦੇ ਵਿੱਚ ਜੇ ਜਾਓਗੇ, ਪ੍ਰਾਈਵੇਟ ਹਸਪਤਾਲਾਂ 'ਚ ਉਹਨਾਂ ਦੇ ਆਪਣੇ ਖਰਚੇ ਹੈ, ਉਹ ਵਸੂਲਣਗੇ। ਕਈਆਂ ਨੇ ਗਲਤ ਵੀ ਕੀਤਾ ਹੋਣਾ, ਇਹ ਕੋਈ ਗੱਲ ਨਹੀਂ, ਹਸਪਤਾਲਾਂ ਨੇ ਜ਼ਿਆਦਾ ਪੈਸੇ। ਜੇ ਗੌਰਮੈਂਟ ਤਿਆਰ ਹੁੰਦੀ ਇਸ ਵੇਵ ਨੂੰ ਟੈਕਲ ਕਰਨ ਲਈ, ਉਹ ਲੋਕਾਂ ਨੂੰ ਗੌਰਮੈਂਟ ਹਸਪਤਾਲਾਂ 'ਚ ਇਲਾਜ ਮਿਲਦਾ। ਗੌਰਮੈਂਟ ਨੇ ਨਾ ਤਾਂ ਆਕਸੀਜਨ ਪਲਾਂਟ ਲਗਾਏ, ਨਾ ਉਹਨਾਂ ਨੇ ਕੋਈ ਹਸਪਤਾਲਾਂ ਵਿੱਚ ICU ਵਧੀਆ ਬਣਾਏ, ਨਾ ਉਹਨਾਂ ਨੇ ਕੋਈ ਦਵਾਈ ਦਾ ਇੰਤਜ਼ਾਮ ਕੀਤਾ। ਸਾਰਾ ਪ੍ਰਾਈਵੇਟ ਦੇ ਉੱਤੇ ਛੱਡਤਾ ਵੀ ਜੇ ਤੁਸੀਂ ਨਹੀਂ ਕਰੋਗੇ ਤੁਹਾਡੀ ਇਸ ਐਕਸ਼ਨ ਨੂੰ। ਪ੍ਰਾਈਵੇਟ ਦੋਨੇ ਪਾਸੇ ਫਸੇ, ਲੋਕਾਂ ਲਈ ਵੀ ਰਿਜੈਂਟਮੈਂਟ ਤੇ ਗੌਰਮੈਂਟ ਦਾ ਵੀ ਡੰਡਾ। ਗੌਰਮੈਂਟ ਦਾ ਆਪਣਾ ਇੰਤਜ਼ਾਮ ਇੰਨਾ ਨਹੀਂ ਹੈ। ਡਾਕਟਰ ਸਾਹਿਬ, ਇਸ ਚੀਜ਼ ਨੂੰ ਲੈ ਕੇ ਤੁਸੀਂ ਮੈਨੂੰ ਇੱਕ ਬਹੁਤ ਇੰਟਰਸਟਿੰਗ ਵਕਫਾ ਸਮੇਂ ਨਾਲ ਸਾਂਝਾ ਕਰ ਰਹੇ ਸੀ, ਜੋ ਸਾਡੀ ਪਹਿਲੀ ਗੱਲ ਹੋਈ ਸੀ ਕਿ ਡਾਕਟਰਸ ਨੂੰ ਰਸੀਦਾਂ ਲੈ ਕੇ ਕੁਛ ਮਤਲਬ ਉਹਨਾਂ ਨੂੰ ਕਰਨਾ ਪੈ ਰਿਹਾ, ਉਹ ਤੁਸੀਂ ਸਾਡੇ ਨਾਲ ਸਟੋਰੀ ਸ਼ੇਅਰ ਕਰ ਸਕਦੇ ਹੋ ਪਲੀਜ਼? ਹਾਂਜੀ, ਬਹੁਤ। ਮੈਂ ਇੰਡੀਆ ਰੇਡੀਓਲੋਜੀ ਇਮੇਜਿੰਗ ਐਸੋਸੀਏਸ਼ਨ ਦਾ ਨਾ ਸੈਕਟਰੀ ਰਿਹਾ ਤੇ ਹੁਣ ਪ੍ਰੈਜ਼ੀਡੈਂਟ ਇਲੈਕਟ ਜੀ। ਹੋਇਆ ਕਿ ਗੌਰਮੈਂਟ 1 ਨਵੰਬਰ 'ਚ ਆਰਡਰ ਕੱਢ ਰਹੀ ਹੈ ਵੀ ਜਿਹੜਾ ਸੀਟੀ ਸਕੈਨ ਹੈ, ਹਾਂਜੀ ਸੌਰੀ, ਉਹਦਾ ਰੇਟ ਜੇ ਕੋਵਿਡ ਪੇਸ਼ੈਂਟ ਆਏਗਾ ਉਹਦੇ ਤੋਂ ਤੁਸੀਂ 2000 ਰੁਪਇਆ ਵਸੂਲਣਾ ਹੈ, HRCT ਜਾਂ ਚੈਸਟ ਦਾ ਸੀਟੀ ਸਕੈਨ ਜੀ। ਉਹਦੇ ਵਿੱਚੋਂ ਬਲੈਂਕਟ ਆਰਡਰ ਕੱਢ ਦਿੱਤਾ, ਉਹਦੇ 'ਚ ਕੋਵਿਡ ਵਰਡ ਨਹੀਂ ਲਿਖਿਆ। ਇੱਕ ਹੋ ਗਿਆ ਵੀ ਜਨਰਲ, ਕੋਈ ਵੀ ਬੰਦਾ ਆਏਗਾ ਸੀਟੀ ਸਕੈਨ ਕਰਾਏਗਾ ਉਹਦੇ ਕੋਲ 2000 ਰੁਪਇਆ ਲੈ ਲਿਆ ਜਾਏਗਾ। ਉਹ ਆਰਡਰ ਨੂੰ ਰੈਕਟੀਫਾਈ ਕਰਾਉਣ ਲਈ ਅਸੀਂ ਨਵੰਬਰ ਦੇ ਲੱਗੇ ਹੋਏ ਪਿੱਛੇ, ਕੋਈ ਰੈਕਟੀਫਿਕੇਸ਼ਨ ਉਹ ਵਿੱਚ ਵੀ ਉਦਾਂ ਹੀ ਵੇਵ ਖਤਮ ਹੋ ਗਈ, ਗੱਲ ਠੰਡੇ ਬਸਤੇ 'ਚ ਪੈ ਗਈ। ਹੁਣ ਵੇਵ ਸ਼ੁਰੂ ਹੋ ਗਈ, ਗੌਰਮੈਂਟ ਨੇ ਫੇਰ ਕਹਿਣਾ ਸ਼ੁਰੂ ਕਰਤਾ ਵੀ 2000 ਰੁਪਇਆ ਵਸੂਲੋ, ਆਰਡਰ ਉਹੀ ਰਿਹਾ, ਆਰਡਰ 'ਚ ਕੋਈ ਰੈਕਟੀਫਿਕੇਸ਼ਨ ਨਹੀਂ ਹੋਈ। ਉਹਦੇ ਨਾਲ ਕੀ ਹੋਇਆ, ਲੋਕਾਂ 'ਚ ਕਨਫਿਊਜ਼ਨ, ਜਿਹੜੇ ਆਫੀਸਰਸ ਜਿਹੜੇ ਡਿਸਟ੍ਰਿਕਟ ਲੈਵਲ ਦੇ ਉਹਨਾਂ ਨੇ ਜਾ ਕੇ ਡਾਕਟਰਸ ਨੂੰ ਜਿਹੜੇ ਰੇਡੀਓਲੋਜਿਸਟ ਤੰਗ ਕਰਨਾ ਸ਼ੁਰੂ ਕਰਤਾ ਵੀ ਤੁਸੀਂ ਇਹ ਰਸੀਦ ਦਿਖਾਓ ਕਿ ਕਿੰਨੇ ਦੀ ਕੱਟੀ ਹੈ। ਜੇ 4500 ਰੁਪਇਆ ਨਾਰਮਲ ਸਕੈਨ ਦਾ, ਜਿਵੇਂ ਮੈਂ ਜਾਂਦਾ, ਮੈਨੂੰ ਕੋਈ ਕੋਵਿਡ ਦੀ ਪ੍ਰੋਬਲਮ ਨਹੀਂ ਹੈ, ਮੇਰੇ ਕੋਲ ਤਾਂ 4500 ਰੁਪਏ ਲੈਣਗੇ। ਉਹਨਾਂ ਨੇ ਖਰਚੇ ਕਿੱਥੋਂ ਆਪਣੇ ਲਾਣੇ, ਅੱਡੀ ਅੱਡੀਆਂ ਕਰੋੜਾਂ ਦੀਆਂ ਮਸ਼ੀਨਾਂ ਲੱਗੀਆਂ, ਉਹਨਾਂ ਨੂੰ ਤਾਂ ਪੇਸ਼ ਹੋ ਜੀ ਇਹਦਾ ਆਰਡਰ 2000 ਰੁਪਏ ਦਾ, ਕਹਿੰਦੇ ਤੁਸੀਂ 4500 ਕਿਵੇਂ ਲੈ ਲਿਆ। ਉਸ ਵੇਲੇ ਸੈਂਟਰ ਦੀ ਖਵਾਜ ਖਬਰ ਆਉਂਦੀ ਵੀ TC ਨੇ ਉਹ ਸੈਂਟਰ ਨੂੰ ਨੋਟਿਸ ਜਾਰੀ ਕੀਤਾ, ਉਹਦੀ ਵੀ ਬਦਨਾਮੀ ਹੋ ਗਈ ਅਖਬਾਰ 'ਚ, ਜਦਕਿ ਉਹ ਆਪਣਾ ਸਹੀ ਕੰਮ ਕਰ ਰਿਹਾ ਵੀ ਨਾਰਮਲ ਸਕੈਨ ਦਾ ਰੇਟ 4500 ਲੈ ਰਿਹਾ, ਕੋਵਿਡ ਪੇਸ਼ੈਂਟ ਆ ਰਿਹਾ ਤਾਂ 2000 ਲੈ ਰਿਹਾ। ਫਿਰ ਉਹ ਕਹਿ ਕੁਆ ਕੇ ਅਸੀਂ ਆਰਡਰ ਐਕਟਿਵ ਲਈ ਕਰਾਉਣ ਦੀ ਕੋਸ਼ਿਸ਼ ਕੀਤੀ, ਹੈਲਥ ਮਿਨਿਸਟਰ ਸਾਹਿਬ ਨਾਲ ਟੈਲੀਫੋਨ ਤੇ ਗੱਲ ਹੋਈ, ਹੈਲਥ ਮਿਨਿਸਟਰ ਸਾਹਿਬ ਨੂੰ ਵਕਤ ਮਿਲਣ ਗਿਆ ਉੱਥੇ ਕਿ ਸਾਡੇ ਡਾਕਟਰਾਂ ਦਾ ਕਿ ਤੁਸੀਂ ਇੱਦਾਂ ਕਰੋ, ਇੱਕ ਟੈਲੀਫੋਨ ਤੇ ਗੱਲ ਹੋ ਕੇ ਉਹ ਰੈਕਟੀਫਿਕੇਸ਼ਨ ਹੋ ਸਕਦੀ ਸੀ ਵੀ ਟੈਲੀਫੋਨ ਤੇ ਗੱਲ ਕਰਨੀ ਸੀ। ਅੱਜ ਕੱਲ੍ਹ ਈਮੇਲ ਦਾ ਜ਼ਮਾਨਾ, ਤੁਸੀਂ ਮੇਰੇ ਨਾਲ ਹੁਣ ਇੱਥੇ ਪੰਜਾਬ ਜਲੰਧਰ ਤੋਂ ਬੈਠੇ ਗੱਲ ਕਰ ਰਹੇ, ਉਹ ਕਹਿੰਦੇ ਜੀ ਕਰ ਦੇਵਾਂਗੇ, ਉਹ ਕੋਈ ਰੈਕਟੀਫਿਕੇਸ਼ਨ ਨਹੀਂ ਹੋਈ। ਫਿਰ ਸਾਨੂੰ ਅਖਬਾਰ 'ਚ ਘਟਾਉਣਾ ਪਿਆ ਵੀ ਆਹ ਇਸ ਤਰ੍ਹਾਂ ਸਾਡੇ ਨਾਲ ਮੰਤਰੀ ਸਾਹਿਬ ਸਾਡੇ ਨਾਲ ਨਿਆਂ ਕਰੋ, ਅਸੀਂ ਤਾਂ ਦੋਨੇ ਪਾਸੇ ਪਿਸ ਰਹੇ। ਇੱਕ ਬੰਦ ਕਮਰੇ 'ਚ ਸਾਡਾ ਸਟਾਫ ਕੋਵਿਡ ਪੇਸ਼ੈਂਟ ਦਾ CT ਕਰ ਰਿਹਾ, ਐਕਸਪੋਜ਼ ਹੋ ਰਿਹਾ। CT ਸਕੈਨ ਦੀ ਮਸ਼ੀਨ ਇੱਕ ਬੰਦ ਕਮਰੇ 'ਚ ਲੱਗੀ ਹੁੰਦੀ ਹੈ, ਉਹ ਐਕਸਪੋਜ਼ ਹੋ ਰਿਹਾ। ਅਸੀਂ ਆਪਣਾ ਕੋਈ ਉਹਦੇ ਤੋਂ ਪ੍ਰੋਫਿਟ ਨਹੀਂ ਲੈ ਰਹੇ, ਸਗੋਂ 500 ਰੁਪਇਆ
ਅਸੀਂ ਆਪਣੇ ਕੋਲੋਂ ਪਾ ਕੇ ਸੀਟੀ ਸਕੈਨ ਕਰਨਾ ਕੋਵਿਡ ਪੇਸ਼ੈਂਟ ਦਾ, ਫਿਰ ਸਾਨੂੰ ਦੋਨੇ ਪਾਸੇ ਗਵਰਨਮੈਂਟ ਦਾ ਵੀ ਡੰਡਾ ਤੇ ਪੇਸ਼ੈਂਟ ਵੀ ਆ ਗਏ ਤੁਸੀਂ ਸਾਡੇ ਕੋਲ ਟੁੱਟ ਰਹੇ ਜ਼ਿਆਦਾ, ਜਿਹੜਾ ਨੌਨ ਕੋਵਿਡ ਹੈ ਉਹ ਵੀ ਆ ਕੇ ਬਲੈਕਮੇਲਿੰਗ ਕਰ ਰਿਹਾ, ਡੀਸੀ ਸਾਹਿਬ ਨੂੰ ਕੰਪਲੇਨ ਕਰ ਰਿਹਾ, ਡੀਸੀ ਸਾਹਿਬ ਸਾਡੀ ਖਵਾਜ ਖਬਰ ਲਵਾ ਰਹੇ ਆ, ਸਾਡੇ ਸੈਂਟਰ ਦਾ ਨਾਮ ਹੋ ਰਿਹਾ, ਉਹ ਸਾਰੇ ਲੋਕ ਸਾਨੂੰ ਕੰਪਲੇਨ ਕਰਦੇ, ਅਸੀਂ ਇਕੱਠੇ ਹੋ ਕੇ ਵੀ ਗਏ ਕੋਈ ਨਤੀਜਾ ਨਹੀਂ ਹੋਇਆ, ਅਖਬਾਰ ਚ ਕਢਾਇਆ, ਹੁਣ ਇੱਕ ਹੋਰ ਐਂਬੀਗੂਇਟ ਹੋਇਆ, ਬਿਲਕੁਲ ਸਪਸ਼ਟ ਨਹੀਂ ਹੈ ਨੋਟਿਸ, ਉਹਦੇ ਵਿੱਚ ਕੋਵਿਡ 19 ਐਡ ਕਰਤਾ ਗਿਆ, ਸਿਰਫ ਇਹ ਨਹੀਂ ਕੀਤਾ ਗਿਆ ਵੀ ਕੋਵਿਡ 19 ਵਾਲੇ ਕੋਲੋਂ 2000 ਤੇ ਨੋਨ ਕੋਵਿਡ ਤੋਂ ਨਾਰਮਲ ਰੇਟ ਜੀ, ਕੋਵਿਡ ਹੈ ਤੁਸੀਂ ਕੀ ਡਾਕੂਮੈਂਟ ਜਮ੍ਹਾਂ ਕਰਾਉਣੇ, ਕੋਈ ਕਲੈਰੀਫਿਕੇਸ਼ਨ ਨਹੀਂ, ਸਿਰਫ ਕਹਿਣ ਕੂਣ ਦਿੱਤੇ ਨੇ ਕੋਵਿਡ 19, ਉਹ ਵੀ ਇਸ ਤਰ੍ਹਾਂ ਦਾ ਨੋਟਿਸ ਜਿਹੜਾ ਵੀ ਹੈਲਥ ਆਫੀਸ਼ੀਅਲ ਉਹ ਆਪਣੇ ਹਿਸਾਬ ਨਾਲ ਮੀਨਿੰਗ ਕਰਦਾ ਇਹਦਾ ਕੋਵਿਡ 19 ਹੀ ਹੈ। एक यू नो लाइक आम आदमी जिदा मैनू सारी ये डिटेल्स इन्नी गहराई दे विच नहीं पता जिदा तुसी एक्सप्लेन कर रहे हो, जो तुहाडा एक्सपीरियंस या तुहाडी इंडस्ट्री दे विच प्रोफेशनल्स दा एक्सपीरियंस हो रहा है राइट, बट ये यू नो सुन के ये सवाल जरूर उठता है कि ये गवर्नमेंट वालों लापरवाही हो रही है या कोई जान बूझ के इस चीज़ नूं इदां कीता जा रहा है। मैं एक देखो एक पढ़ी लिखी सारे तो कौन पढ़िया लिखा डॉक्टर उहनूं असीं कोरोना वारियर कहिंदे, ਉਹਦੇ ਲਈ ਇੱਕ ਆਰਡਰ ਨਿਕਲਦਾ ਹੈ, ਉਹ ਕਮੇਟੀ ਪਿਛਲੇ 6 ਮਹੀਨਿਆਂ ਤੋਂ ਆਰਡਰ ਦੇ ਵਿੱਚ ਰੈਕਟੀਫਿਕੇਸ਼ਨ ਨਹੀਂ ਕਰ ਪਾ ਰਹੀ, ਤੁਸੀਂ ਕੀ ਸਮਝੋਗੇ ਸਿਸਟਮ ਦਾ ਫੇਲਰ, ਇੰਨਾ ਵੱਡਾ ਫੇਲਰ, ਇੱਕ ਆਮ ਬੰਦਾ ਜਿਹੜਾ ਜਿਹਨੂੰ ਕੁਝ ਨਹੀਂ ਆਉਂਦਾ ਕੀ ਕਰ ਪਾਏਗਾ ਇਹ ਸਿਸਟਮ, ਮੈਂ ਤਾਂ ਹੈਰਾਨ ਹਾਂ। ਨਹੀਂ ਬਟ ਯੂ ਨੋ ਵਾਂਸ ਅਗੇਨ ਸਿਸਟਮ ਜਿੱਥੇ ਫੇਲ ਹੋ ਰਿਹਾ ਉੱਥੇ ਆਪਾਂ ਸ਼ੁਕਰਗੁਜ਼ਾਰ ਹਾਂ, ਰੱਬ ਦਾ ਸ਼ੁਕਰ ਕਰਦੇ ਹਾਂ ਕਿ ਐਟਲੀਸਟ ਸਮਾਜਿਕ ਸੇਵਾ ਲਈ ਕੁਛ ਇਹੋ ਜਿਹੀ ਕੰਪਨੀਜ਼ ਇਹੋ ਜਿਹੀ ਸੰਸਥਾਵਾਂ ਓਪਰੇਟ ਕਰ ਰਹੀਆਂ, ਉਹਦੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ। ਇੱਕ ਛੋਟੇ ਜਿਹੇ ਬ੍ਰੇਕ ਲਈ ਇੱਥੇ ਰੁਕਦੇ ਹਾਂ, ਵਿਊਅਰਸ ਕਿੱਥੇ ਨਾ ਜਾਓ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ, ਸਵਾਗਤ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਅਤੇ ਗੱਲ ਹੋ ਰਹੀ ਹੈ ਡਾਕਟਰ ਮੁਕੇਸ਼ ਗੁਪਤਾ ਜੀ ਦੇ ਨਾਲ ਪੰਜਾਬ ਨੂੰ ਲੈ ਕੇ, ਹੈਲਥ ਕੇਅਰ ਨੂੰ ਲੈ ਕੇ ਕਿ ਕੀ ਫਿਊਚਰ ਹੈ ਸਾਡੇ ਪੰਜਾਬ ਦਾ। ਇੱਕ ਵਾਰੀ ਫਿਰ ਡਾਕਟਰ ਗੁਪਤਾ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਵਾਗਤ ਕਰਦੇ ਹਾਂ। ਡਾਕਟਰ ਗੁਪਤਾ ਤੁਸੀਂ ਇੱਕ ਸਿਸਟੈਮਿਕ ਫੇਲੀਅਰ ਦੀ ਗੱਲ ਸਾਡੇ ਨਾਲ ਸ਼ੇਅਰ ਕਰ ਰਹੇ ਸੀ ਬ੍ਰੇਕ ਤੋਂ ਪਹਿਲੇ, ਬਟ ਵਾਂਸ ਅਗੇਨ ਜਿੱਥੇ ਸਿਸਟਮ ਜਿੱਥੇ ਜੋ ਅਫੀਸ਼ਲ ਐਂਟੀਟੀਜ਼ ਹਨ ਉਹਨਾਂ ਦਾ ਸ਼ਾਇਦ ਫੇਲੀਅਰ ਜ਼ਰੂਰ ਹੋਇਆ ਹੈ, ਬਟ ਇੱਕ ਮੈਂ ਕਹਾਂਗੀ ਨੋਨ ਪ੍ਰੋਫਿਟ ਜਾਂ ਪ੍ਰਾਈਵੇਟ ਸਿਟੀਜ਼ਨ ਨੇ ਉਹ ਬੇੜਾ ਚੁੱਕਿਆ। ਇਸ ਤਰ੍ਹਾਂ ਤੁਹਾਡੀ ਆਪ ਦੀ ਔਰਗਨਾਈਜੇਸ਼ਨ ਕੋਸ਼ਿਸ਼ ਜੋ ਕਿ ਇੱਕ ਨੋਨ ਪ੍ਰੋਫਿਟ ਹੈ, ਤੁਸੀਂ ਹੋਰਾਂ ਦੇ ਨਾਲ ਰਲ ਕੇ ਇਸ ਸੰਸਥਾ ਨੂੰ ਬਣਾਇਆ ਅਤੇ ਉਹਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਇਹਦੇ ਬਾਰੇ ਮੈਂ ਪੁੱਛਣਾ ਚਾਹੁੰਦੀ ਹਾਂ। ਸੋ ਸਭ ਤੋਂ ਪਹਿਲੇ ਕੋਸ਼ਿਸ਼ ਇਹ ਸ਼ੁਰੂ ਕਿੱਦਾਂ ਹੋਈ? ਸਾਡੇ 10 ਬੰਦਿਆਂ 'ਚ ਇੱਕ ਮੁੱਦਾ ਉੱਠਿਆ ਕਿ ਅਸੀਂ ਡਾਕਟਰਸ ਤਾਂ ਹੈ, ਉਹਦੇ ਵਿੱਚ ਕੁਛ ਰਿਟਾਇਰਡ ਪਰਸਨ ਹੈ, ਕੋਈ ਬੈਂਕ ਦੇ ਮੈਨੇਜਰ ਹੈ, ਕੁਛ ਪੜ੍ਹਾ ਰਹੇ ਹੈ ਆਪਣਾ ਕੋਚਿੰਗ ਸੈਂਟਰ 'ਚ, ਪੜ੍ਹੇ ਲਿਖੇ ਲੋਕ ਅਸੀਂ ਇਕੱਠੇ ਹੋਏ, ਬਿਜ਼ਨਸਮੈਨ ਵੀ ਇਕੱਠੇ ਹੋਏ ਕਿ ਅਸੀਂ ਕੁਛ ਸੁਸਾਇਟੀ ਜਿਹਨੇ ਸਾਨੂੰ ਇੰਨਾ ਕੁਛ ਦਿੱਤਾ, ਜਿਵੇਂ ਮੈਂ 2000 ਰੁਪਏ 'ਚ ਡਾਕਟਰੀ ਕੀਤੀ, 2000 ਰੁਪਇਆ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਮੇਰੀ ਪੜ੍ਹਾਈ 'ਤੇ ਖਰਚਿਆ, ਗਵਰਨਮੈਂਟ ਨੂੰ ਕਿੱਥੋਂ ਪੈਸਾ ਆਉਂਦਾ, ਲੋਕਾਂ ਤੋਂ, ਉਹਨਾਂ ਨੇ ਮੈਨੂੰ ਇੱਕ ਡਾਕਟਰ, ਹੁਣ ਮੇਰਾ ਵੀ ਫਰਜ਼ ਹੈ ਕਿ ਮੈਂ ਉਹ ਕਰਜ਼ ਸੁਸਾਇਟੀ ਦਾ ਉਤਾਰਾਂ। ਇਹ ਸਾਡੇ ਦਿਮਾਗ 'ਚ ਪਹੁੰਚਾਈ ਕਿ ਅਸੀਂ ਇਹ ਕੋਸ਼ਿਸ਼ ਚੈਰੀਟੇਬਲ ਸੁਸਾਇਟੀ ਦੀ ਸਥਾਪਨਾ ਕਰਕੇ ਇੱਕ ਛੋਟੀ ਜਿਹੀ ਜਗ੍ਹਾ ਲਈ ਜੀ, ਰਿਮੋਟ ਏਰੀਆ 'ਚ ਜਿੱਥੇ ਮਾਈਗ੍ਰੈਂਟ ਲੇਬਰ ਝੁੱਗੀਆਂ ਝੋਪੜੀਆਂ 'ਚ ਰਹਿੰਦੀ, ਕਈਆਂ ਦੇ ਉੱਤੇ ਤਾਂ ਉਹਨਾਂ ਦੇ ਸਿਰ 'ਤੇ ਛੱਤ ਵੀ ਨਹੀਂ ਹੈ, ਜਿੱਥੇ ਸ਼ਹਿਰ ਦਾ ਕੂੜਾ ਸਿੱਟਿਆ ਜਾਵੇ, ਉੱਥੇ ਅਸੀਂ ਸਕੂਲ ਬਣਾਇਆ, 4 ਬੱਚੇ ਪਕੜ ਕੇ ਲਿਆਂਦੇ, ਉਹਨਾਂ ਨੂੰ ਪੇਰੈਂਟਸ ਨੂੰ ਵਾਪਸ ਲਿਜਾ ਰਹੇ ਸੀ, ਜਦੋਂ ਇਹ ਮਹੀਨਾ ਕੁ ਉਹਨਾਂ ਨੇ ਪੜ੍ਹਿਆ ਤੇ ਉਹਨਾਂ ਨੂੰ ਲੱਗਿਆ ਬੱਚਿਆਂ 'ਚ ਚੇਂਜ ਆ ਗਈ, ਹੋਰ ਬੱਚੇ ਆਉਣੇ ਸ਼ੁਰੂ ਹੋ ਗਏ ਤੇ ਸਾਡੇ ਕੋਲ 150 ਬੱਚਾ ਹੋ ਗਿਆ। ਕੋਈ ਉਹਦਾ ਨਾਂ ਰੱਖਿਆ ਕੋਸ਼ਿਸ਼ ਸਕੂਲ, ਓਨਲੀ ਸਕੂਲ ਇਨ ਵਰਲਡ ਮੈਂ ਕਹਾਂਗਾ, ਜਿੱਥੇ ਉਹਨਾਂ ਨੂੰ ਯੂਨੀਫਾਰਮ, ਉਹਨਾਂ ਨੂੰ ਕਿਤਾਬਾਂ, ਕਾਪੀਆਂ, ਖਾਣਾ ਫ੍ਰੀ, ਉਹ ਬੱਚੇ ਨੂੰ ਅਸੀਂ ਗਰਮੀਆਂ ਸਰਦੀਆਂ ਦੀਆਂ ਛੁੱਟੀਆਂ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇੱਕ ਛੱਤ ਦਿੱਤੀ ਹੋਈ ਹੈ, ਉਹਨਾਂ ਨੂੰ ਠੰਡੀ ਹਵਾ ਦਿੱਤੀ ਹੈ, ਗਰਮੀਆਂ 'ਚ ਉਹਨਾਂ ਨੂੰ ਅਸੀਂ ਗਰਮੀ ਲਈ ਉਹ ਸਰਦੀ ਸਹਿਣ ਲਈ ਉੱਥੇ ਹੀਟਰ ਲਗਾਏ, ਤੇ ਉਹਨਾਂ ਦੇ ਵਿੱਚੋਂ ਹੀ ਅਸੀਂ ਉਹਨਾਂ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੱਚੇ ਹੈ
दसवीं पास या टेन प्लस टू जो लड़कियां उन्होंने ही टीचर रखे, इंपलॉयमेंट भी दी, चाइल्ड लेबर खत्म हो गई, इंपलॉयमेंट मिल गई, उन्होंने माइग्रेंट लेबर पढ़े लिखे लोगों को बच्चा की कर दिया, जो बच्चे घर चल जाते जो उन्होंने कोई प्रॉब्लम आती है वो को जाके बच्ची को टीचर जी है वो समझ लेंगे, ड्रग अब्यूज खत्म हो गई, पढ़ाई के नाल जिवें असीं कहने ना अगे तो अगे दीवा जाता है जोत जाती है, उन्होंने पेरेंट्स पढ़ने शुरू हो गए, उन्होंने पेरेंट्स को पढ़ाते हैं, उन्होंने पेरेंट्स की करते पता लगता भी असीं उत्थे स्कूल विजिट करन जाने, पेरेंट्स इन्ने क थैंकफुल है, वह साडे साडे लई पानी चाह बना के लियांदे है, ये बंदियां दी खातर साडे बच्चे, फिर उन्होंने बच्चों चो असी कुछ बच्चों जो सोसायटी अच्छे इतने इंडस्ट्रियलिस्ट है वह लाइफ लोंग पढ़ाई लई खर्चा उठाते हैं, चार बच्चों असी ਕਿੱਥੇ ਤੱਕ ਅਮਰੀਕਾ ਤੱਕ ਪੜ੍ਹਨਾ ਜਾਵੇ ਬੱਚਾ ਉਹਨਾਂ ਦੀ ਰਿਸਪੋਂਸੀਬਿਲਟੀ ਲਈ ਹੈ ਕਿ ਉਹਨਾਂ ਨੂੰ ਅਸੀਂ ਲੁੱਕ ਆਫਟਰ ਕਰਦੇ ਹਾਂ, ਕਿੰਨਾ ਪੜ੍ਹ ਰਹੇ ਆ ਉਹ ਬੱਚੇ ਦਾ ਮੁਕਾਬਲਾ ਤੁਸੀਂ ਜਲੰਧਰ ਦਾ ਜਿਹੜਾ ਕਾਨਵੈਂਟ ਸਕੂਲ ਹੈ ਉਹਦੇ ਨਾਲ ਕਰਾ ਕੇ ਦੇਖ ਲਓ ਤੇ ਸਾਡਾ ਬੱਚਾ ਉਹ ਤੋਂ 21 ਹੋਏਗਾ 19 ਨਹੀਂ ਹੋਏਗਾ। जी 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 डॉक्टर साहब, भावें इस संस्था की शुरुआत ते फोकस हले तक एजुकेशन ते रहा है, मैं कहांगी होना भी चाहिए बिकॉज एजुकेशन दे नाल किन्नी होर प्रॉब्लम्स आंदियां ही नहीं है, राइट। अगर एक बच्चा एक परिवार पढ़ा लिखा है वो की कुछ सुधार लैके आ सकता है अपनी कम्यूनिटी अपनी सोसाइटी दे विच, राइट। बट तुसी इनू अगे होर लैके जाना चाहते हो, समाजिक होर तुसी इनिशिएटिव चुकना चाहते हो, की फ्यूचर है कोशिश संस्था दा? असी इहदे विच होर मुद्दे ऐड करते, तुहानू सुन के बड़ी हैरानी होएगी, जदों कोविड पंजाब च आया जी ते पीपी किट किसी ने सुनी नहीं सी होई, पीपी किट इत्थे लॉकडाउन लग गया, हुण मैं कहना नहीं चाहुंदा पीपी किट गवर्नमेंट दे ऑर्डर्स दे स्टॉक दे विच बहुत घट सी, अच्छा जी, उधर लॉकडाउन लग्गिया पीपी किट आवे कित्थों जी, असी इत्थे ओलंपियन है प्रगट सिंह जी उन्होंने गल की पीपी किट तुसी ओह जिहड़े तुहाडे ਉਹ ਪੈਂਦੀ ਹੈਗੀ ਕੋਈ ਯੂਨੀਫਾਰਮ, ਤੁਸੀਂ ਕੋਈ ਐਮ ਐਲ ਏ ਹੈ ਨਾ ਲੋਕਲ ਉਹਨਾਂ ਨੂੰ ਮਿਲ ਕੇ ਅਸੀਂ ਸਪੋਰਟਸ ਇੰਡਸਟਰੀ ਕੋ ਗਏ ਵੀ ਤੁਸੀਂ ਪੀਪੀ ਕਿੱਟ ਟਾਈਪ ਕੋਈ ਚੀਜ਼ ਬਣਾ ਦਿਓ, ਉਹਨਾਂ ਕੋਲ ਮਟੀਰੀਅਲ ਨਹੀਂ ਸੀ, ਫਿਰ ਅਸੀਂ ਕਿਸੇ ਤਰੀਕੇ ਲੁਧਿਆਣੇ ਦੇ ਵਿੱਚ ਇੱਕ ਇੰਡਸਟਰੀ ਨੂੰ ਫੜਿਆ ਜਿਹੜੀ ਹੌਜ਼ਰੀ ਵਾਲੀ ਇੰਡਸਟਰੀ, ਉਹਨੇ ਪੀਪੀ ਕਿੱਟ ਤਿਆਰ ਕੀਤੀ, ਅੱਛਾ ਜੀ, ਉਹ ਪੀਪੀ ਕਿੱਟ ਅਸੀਂ ਪਹਿਲੀਆਂ 50 ਪੀਪੀ ਕਿੱਟ ਬਣਾ ਕੇ ਸਿਵਲ ਹਸਪਤਾਲ ਨੂੰ ਕੋਸ਼ੀ ਚੈਰੀਟੇਬਲ ਸੁਸਾਇਟੀ ਨੇ ਦਿੱਤੀਆਂ, ਇਹ ਜਿਹੜਾ ਪੀਪੀ ਕਿੱਟ ਦਾ ਰੇਟ 2000 ਸੀ ਉਸ ਵੇਲੇ ਅਸੀਂ 250 ਰੁਪਏ ਦੇ ਵਿੱਚ ਜਲੰਧਰ ਦੇ ਡਾਕਟਰਾਂ ਨੂੰ ਦਿੱਤੀਆਂ ਤੇ ਹਜੇ ਤੱਕ 250 ਚ ਜਲੰਧਰ ਦੇ ਡਾਕਟਰ ਉਸ ਬੰਦੇ ਕੋਲੋਂ 250 ਚ ਲੈ ਰਹੇ। ਵਾਹ ਜੀ। ਉਹਦਾ ਨਾਮ ਹੈ ਸੂਰਜ ਬਾਟਲਾ, ਅੱਛਾ ਜਿਹੜਾ ਲੁਧਿਆਣੇ ਚ ਹੈ, ਉਹਨਾਂ ਕੋਲ 250 ਪੀਪੀ ਕਿੱਟ ਜਿਹੜੀ ਉਸ ਵੇਲੇ 2500 ਚ ਅਵੇਲੇਬਲ ਨਹੀਂ ਸੀ, ਅਸੀਂ 250 ਚ ਲੋਕਲ ਡਾਕਟਰਸ ਨੂੰ ਤੇ ਗਵਰਨਮੈਂਟ ਨੂੰ ਫ੍ਰੀ ਪੀਪੀ ਕਿੱਟ ਦਿੱਤੀਆਂ, ਇਹ ਵੀ ਸਾਡਾ। ਫਿਰ ਜਦੋਂ ਮਾਈਗ੍ਰੇਸ਼ਨ ਹੋਣ ਲੱਗ ਪਈ, ਲੇਬਰਸ ਇੱਥੋਂ ਜਾਣ ਲੱਗ ਪਏ, ਅਸੀਂ ਉਹਨਾਂ ਨੂੰ ਰੋਕਿਆ ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਨੂੰ ਜਿਹੜਾ ਸੁੱਕਾ ਰਾਸ਼ਨ ਸੀ ਅਸੀਂ ਪ੍ਰੋਵਾਈਡ ਕੀਤਾ ਉਹਨਾਂ ਦਿਨਾਂ 'ਚ ਜੀ। ਫਿਰ ਉਸ ਤੋਂ ਬਾਅਦ ਮੈਂ ਇੱਕ ਸੋਚਿਆ ਵੀ BLS ਜਦੋਂ ਮੈਂ IMA ਦਾ ਪ੍ਰੈਜ਼ੀਡੈਂਟ ਸੀ, ਬੇਸਿਕ ਲਾਈਫ ਸਪੋਰਟ ਕੰਪੇਨ ਮੈਂ ਸਟਾਰਟ ਕੀਤਾ ਸੀ, ਹੁਣ ਅੱਗੇ ਉਹਨੂੰ ਲਿਜਾਣਾ ਮੈਂ ਕੋਸ਼ੀ ਦੇ ਅੰਡਰ ਕਰਤਾ ਵੀ ਹੁਣ ਕੋਸ਼ੀ ਚੈਰੀਟੇਬਲ ਸੁਸਾਇਟੀ ਦੇ ਬੈਨਰ ਅੰਡਰ ਉਹ ਕੰਪੇਨ ਚੱਲ ਰਿਹਾ। ਅੱਛਾ। ਬੇਸਿਕ ਲਾਈਫ ਸਪੋਰਟ ਤੁਹਾਡੀ ਕੰਟਰੀ ਦੇ ਵਿੱਚ ਕੀ ਹੈ ਵੀ CPRG ਨੂੰ ਕਹਿੰਦੇ, ਕੋਈ ਬੰਦਾ ਬੇਹੋਸ਼ ਹੋ ਕੇ ਗਿਆ ਤੁਹਾਡੇ ਲਈ ਮੈਂਡੇਟਰੀ ਹੈ, ਇੱਥੇ ਕਿਸੇ ਨੂੰ ਤੁਸੀਂ ਇੱਥੇ ਕਿਸੇ IAS ਅਫਸਰ ਨੂੰ ਪੁੱਛ ਲਓ ਨਾ BLS ਕੀ ਹੈ, ਕਈ ਮੈਂ ਦੇਖੇ ਉਹਨਾਂ ਨੂੰ BLS ਦਾ ਮਤਲਬ ਨਹੀਂ ਪਤਾ। ਇੱਥੇ ਤਾਂ ਡਾਕਟਰ ਸਾਹਿਬ ਥਾਂ ਤੇ ਮਤਲਬ ਤੁਸੀਂ ਕਿਸੇ ਰੈਸਟੋਰੈਂਟ ਛੋਟੇ ਨਿੱਕੇ ਰੈਸਟੋਰੈਂਟ ਵੀ ਚਲੇ ਜਾਓ, ਉੱਥੇ ਮਤਲਬ ਸਾਈਨ ਲੱਗਿਆ ਹੁੰਦਾ ਹੈ ਕਿ ਅਗਰ ਤੁਹਾਨੂੰ ਨਹੀਂ ਵੀ ਪਤਾ ਕਿਸ ਤਰ੍ਹਾਂ CPR ਕਰਨੀ ਹੈ, ਕੋਈ ਬੇਹੋਸ਼ ਹੋ ਗਿਆ, ਕਿਸੇ ਦੇ ਕੁਝ ਗਲੇ 'ਚ ਫਸ ਗਿਆ, ਕਿਸੇ ਨੂੰ ਦਿਲ ਦਾ ਕੋਈ ਦੌਰਾ ਆ ਗਿਆ, ਤੁਸੀਂ ਕੀ ਬੇਸਿਕ ਚੀਜ਼ਾਂ ਕਰਨੀਆਂ? ਸੋ ਇਸ ਚੀਜ਼ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਮਤਲਬ ਆਈ ਥਿੰਕ ਤੁਸੀਂ ਮੈਨੂੰ ਇੱਕ ਫਿਗਰ ਦੱਸ ਰਹੇ ਸੀ, ਕਿੰਨੇ ਕੁ ਲੋਕਾਂ ਨੂੰ ਤੁਸੀਂ ਇਹ ਟ੍ਰੇਨਿੰਗ ਦਿੱਤੀ ਹੈ? ਮੈਂ ਦੇਖੋ ਇੱਕ BLS ਕੰਪੇਨ 25 ਬੰਦਿਆਂ ਤੋਂ ਜ਼ਿਆਦਾ ਨੂੰ ਨਹੀਂ ਤੁਸੀਂ ਹੈਂਡਸ ਔਨ ਟ੍ਰੇਨਿੰਗ ਦੇਣੀ ਹੁੰਦੀ ਹੈ ਜੀ, ਮੈਂ 30,000 ਲੋਕਾਂ ਨੂੰ ਦੇ ਚੁੱਕਾ। ਵਾਓ, ਵਾਹ ਜੀ। ਉਹਦੇ ਵਿੱਚ ਸਟੂਡੈਂਟਸ ਸੁਸਾਇਟੀਆਂ ਜਾ ਕੇ, ਪਾਰਕਾਂ ਜਾ ਕੇ ਜੀ, ਮੇਲਿਆਂ ਤੇ ਜਾ ਕੇ ਜੀ ਜੀ, ਹਸਪਤਾਲਾਂ ਦੇ ਸਟਾਫਾਂ ਨੂੰ, ਹੁਣ ਵੀ ਮੇਰੀ ਮੰਗਲਵਾਰ ਟ੍ਰੇਨਿੰਗ ਹੈ ਕਿਸੇ ਤੁਸੀਂ ਪੋਲੀਟੀਕਲ ਲੀਡਰਸ ਨੂੰ ਵੀ ਇਹ ਟ੍ਰੇਨਿੰਗ ਦਿੱਤੀ ਹੈ, ਰਾਈਟ? ਆਈ ਥਿੰਕ ਤੁਸੀਂ ਮੈਨੂੰ ਇੱਕ ਇੰਟਰਸਟਿੰਗ ਦੱਸ ਰਹੇ ਸੀ ਕਿ ਅਸੀਂ ਪਾਰਕ ਦੇ ਵਿੱਚ ਉਹਨਾਂ 'ਚ ਜੋਸ਼ ਇੰਨਾ ਸੀਗਾ, ਉਹਨਾਂ ਨੇ ਸਾਡੀ ਡੰਮੀ ਤੋੜ ਦਿੱਤੀ। ਵਾਹ ਵਾਹ ਜੀ ਵਾਹ, ਵੰਡਰਫੁਲ। ਪੋਲੀਟੀਕਲ ਵੀ ਦਿੰਦੇ ਆ ਕਿਉਂਕਿ ਲੋਕ ਸੈਲੀਬ੍ਰਿਟੀ ਨੂੰ ਦੇਖ ਕੇ ਅਟਰੈਕਟ ਹੋਣ ਸਿੱਖਣ। ਦੇਖੋ ਇੰਡੀਆ ਵਿੱਚ ਇੱਕ ਸਾਲ ਦੇ ਵਿੱਚ 90 ਲੱਖ ਲੋਕ ਮਰਦੇ ਨੈਚੁਰਲ ਡੈਥ, ਠੀਕ ਹੈ, ਉਹਦੇ ਵਿੱਚ
ਜਿਹੜਾ ਬਿਮਾਰੀਆਂ ਦਾ ਸਾਰਾ ਜਿਹੜਾ ਹੈਗਾ 90 ਲੱਖ ਹੈ ਉਹਦੇ ਚ 10% 9 ਲੱਖ ਲੋਕ ਕਾਰਡੀਅਕ ਅਰੈਸਟ ਨਾਲ ਮਰਦੇ ਇਹ ਫਿਗਰ ਕਿਸੇ ਵੀ ਕੈਂਸਰ ਜਾਂ ਹੋਰ ਪ੍ਰੋਬਲਮ ਨਾਲੋਂ ਜ਼ਿਆਦਾ ਹੈ ਉਹਦੇ ਵਿੱਚੋਂ ਜਿਹੜੇ 9 ਲੱਖ ਮਰਦੇ ਆ 2 ਲੱਖ ਜਾਂ 1.5 ਲੱਖ ਬੰਦਾ ਹਸਪਤਾਲ ਚ ਐਡਮਿਟ ਹੁੰਦਾ ਉਹਨਾਂ ਦੇ ਲਈ ਉੱਥੇ ਤਾਂ ਪਹਿਲੀ ਅਵੇਲੇਬਿਲਟੀ ਹੈ ਜਿਹੜਾ ਬਾਕੀ 7 ਲੱਖ ਸਮਝੋ ਬਚਿਆ ਉਹਦੇ ਵਿੱਚੋਂ 50% ਨੂੰ ਅਸੀਂ ਇਹ ਸਹਾਇਤਾ ਦੇ ਕੇ ਬਚਾ ਸਕਦੇ ਹਾਂ ਜੀ ਜਿਹਦੇ ਵਿੱਚ ਸਾਡਾ ਕੁਝ ਨਹੀਂ ਲੱਗਦਾ ਦੋ ਹੱਥਾਂ ਦੇ ਨਾਲ ਹੀ ਕਰਨਾ ਹੈ ਵਾਹ 3.5 ਲੱਖ ਬੰਦੇ ਇੰਡੀਆ ਵਿੱਚ ਜੇ ਟ੍ਰੇਨਿੰਗ ਹਰੇਕ ਨੂੰ ਆਂਦੀ ਹੋਵੇ ਜਿਵੇਂ ਫੋਰਨ ਕੰਟਰੀ ਚ ਹੈ ਅਸੀਂ ਬਚਾ ਸਕਦੇ ਹਾਂ ਬਿਲਕੁਲ ਡਾਕਟਰ ਸਾਹਿਬ ਜੀ ਡਾਕਟਰ ਸਾਹਿਬ ਤੁਹਾਡੇ ਨਾਲ ਇਸ ਚੀਜ਼ ਬਾਰੇ ਗੱਲ ਕਰਕੇ ਬਹੁਤ ਮੈਨੂੰ ਖੁਸ਼ੀ ਹੋਈ ਕਿ ਤੁਸੀਂ ਇਹ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਬਿਕੋਜ਼ ਇੱਕ ਵਾਰੀ ਫਿਰ ਜੋ ਸਾਡੇ ਵਿਊਅਰਸ ਵੇਖ ਰਹੇ ਖਾਸ ਕਰਕੇ NRIs ਯੂ ਨੋ ਉਹਨਾਂ ਦਾ ਹੌਸਲਾ ਵੀ ਹੋਰ ਬੁਲੰਦ ਹੁੰਦਾ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿੱਥੇ ਮਾੜੇ ਕੰਮ ਹੋ ਰਹੇ ਉੱਥੇ ਤੁਹਾਡੇ ਵਰਗੇ ਇੰਡੀਵਿਜੂਅਲ ਚੰਗੇ ਕੰਮ ਵੀ ਬਹੁਤ ਕਰ ਰਹੇ ਹੈ ਸੋ ਥੈਂਕ ਯੂ ਫੋਰ ਦੈਟ ਥੈਂਕ ਯੂ ਫੋਰ ਜੋ ਤੁਸੀਂ ਸੇਵਾ ਕਰ ਰਹੇ ਹੋ ਜੋ ਤੁਸੀਂ ਸਮਾਜਿਕ ਸੇਵਾ ਵਾਲੇ ਪਾਸੇ ਲੱਗੇ ਹੋਏ ਹੋ ਬਟ ਯੂ ਨੋ ਆਈ ਥਿੰਕ ਸਭ ਤੋਂ ਇੰਪੋਰਟੈਂਟ ਇੱਥੇ ਇਹੀ ਗੱਲ ਬਣਦੀ ਹੈ ਕਿ ਲੀਡਰਸ 'ਤੇ ਸਾਡਾ ਸਾਰਿਆਂ ਦਾ ਫੋਕਸ ਹੋਣਾ ਚਾਹੀਦਾ ਕਿਸ ਤਰ੍ਹਾਂ ਦੇ ਲੀਡਰਸ ਆਪਾਂ ਅੱਗੇ ਲੈ ਕੇ ਆਉਂਦੇ ਹਾਂ ਉਹਦੇ ਵਿੱਚ NRIs ਦਾ ਵੀ ਬਹੁਤ ਵੱਡਾ ਰੋਲ ਹੈ ਅਤੇ ਆਫਕੋਰਸ ਜੋ ਪੰਜਾਬ ਦੇ ਨਾਗਰਿਕ ਹਨ ਉਹਨਾਂ ਦਾ ਤਾਂ ਰੋਲ ਬਣਦਾ ਹੀ ਹੈ ਇਨ ਸਾਰੇ ਵਿਸ਼ਿਆਂ 'ਤੇ ਤੁਹਾਡੇ ਨਾਲ ਅੱਜ ਗੱਲ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਅਗਰ ਤੁਸੀਂ ਡਾਕਟਰ ਗੁਪਤਾ ਦੀ ਸੰਸਥਾ ਕੋਸ਼ਿਸ਼ ਦੇ ਨਾਲ ਜੁੜਨਾ ਚਾਹੁੰਦੇ ਹੋ ਤੁਸੀਂ ਸਕਰੀਨ 'ਤੇ ਲਿਖੀ ਹੋਈ ਇਨਫੋਰਮੇਸ਼ਨ ਜ਼ਰੂਰ ਨੋਟ ਕਰ ਲਓ ਕੰਟੈਕਟ ਇਨਫੋਰਮੇਸ਼ਨ ਸੰਸਥਾ ਦੀ ਵੈਬਸਾਈਟ ਤੁਸੀਂ ਨੋਟ ਕਰ ਸਕਦੇ ਹੋ ਉਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਡਾਕਟਰ ਸਾਹਿਬ ਜਾਂਦੇ ਆਉਂਦੇ ਤੁਸੀਂ ਸਾਨੂੰ ਕੀ ਕਹਿਣਾ ਚਾਹੋਗੇ ਅੱਜ ਮੈਂ ਤਾਂ ਇੱਕੋ ਹੀ ਮੈਸੇਜ ਦੇਣਾ ਚਾਹੂੰਗਾ ਵੀ ਪੰਜਾਬ ਜਿਹੜਾ ਹੈਗਾ ਵਾ ਪੰਜਾਬੀ ਬਣ ਕੇ ਤਾਂ ਕਿ ਅਸੀਂ ਕਿਸੇ ਧਰਮ ਨਾਲ ਜੁੜ ਕੇ ਅਸੀਂ ਪੰਜਾਬੀਅਤ ਜਿਹੜੇ ਫੋਰਨ 'ਚ ਵੀ ਬੈਠੇ ਆ ਮੇਰੇ ਭਰਾ ਜਾਂ ਅਸੀਂ ਇੱਥੇ ਬੈਠੇ ਹਾਂ ਇਹਨੂੰ ਪੰਜਾਬ ਨੂੰ ਮੋੜ ਉੱਥੇ ਲਿਆਈਏ ਉਹੀ ਬੁਲੰਦੀਆਂ ਤੇ ਮੇਰਾ ਹੱਸਦਾ ਵਸਦਾ ਪੰਜਾਬ ਹੱਸਦਾ ਵਸਦਾ ਪੰਜਾਬ ਲਵ ਦੈਟ ਥੈਂਕ ਯੂ ਸੋ ਮੱਚ ਡਾਕਟਰ ਗੁਪਤਾ ਜੀ ਥੈਂਕ ਯੂ ਸੋ ਸੋ ਮੱਚ ਇਟ ਵਾਜ਼ ਅ ਪਲੇਜ਼ਰ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ ਡਾਕਟਰ ਸਾਹਿਬ ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ ਬਟ ਅੱਜ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੈਵ ਅ ਗੁੱਡ ਰੈਸਟ ਆਫ ਯੂ ਈਵਨਿੰਗ ਸਰ ਸਤਿ ਸ਼੍ਰੀ ਅਕਾਲ ਥੈਂਕ ਯੂ ਵੈਰੀ ਮੱਚ ਜੀ ਐਂਡ ਮੈਂ ਵਿਊਅਰਸ ਨੂੰ ਜਾਂਦੇ ਜਾਂਦੇ ਸਿਰਫ ਇਹੀ ਕਹਿਣਾ ਚਾਹੁੰਦੀ ਇੱਕ ਵਾਰੀ ਫਿਰ ਹੱਸਦਾ ਵੱਸਦਾ ਪੰਜਾਬ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਬਟ ਹਰ ਇੱਕ ਦਾ ਰੋਲ ਇਹਦੇ ਵਿੱਚ ਵੱਖਰਾ ਹੈ ਖਾਸ ਕਰਕੇ NRIs ਦਾ ਭਾਵੇਂ ਉਹ ਤੁਹਾਡੀ ਫਾਈਨੈਂਸ਼ੀਅਲ ਡੋਨੇਸ਼ਨ ਹੋਏ ਤੁਹਾਡਾ ਇਨਫਲੂਐਂਸ ਹੋਏ ਜਾਂ ਤੁਹਾਡੀ ਕੋਈ ਸਹਿਜ ਸੁਭਾਅ ਤੁਹਾਡੀ ਕੋਈ ਐਡਵਾਈਸ ਹੋਏ ਜੋ ਤੁਸੀਂ ਦੇ ਸਕਦੇ ਹੋ ਉਹਨਾਂ ਨੂੰ ਜੋ ਸਾਡੇ ਪਿੱਛੇ ਪਿਛੋਕੜ 'ਚ ਹਾਲੇ ਵੀ ਬੈਠੇ ਹੈ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਇਸ ਤਰ੍ਹਾਂ ਤੁਹਾਡੇ ਨਾਲ ਵੱਖ ਵੱਖ ਮੁੱਦੇ ਪੇਸ਼ ਕਰਦੇ ਰਹਾਂਗੇ ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟ ਲਈ ਕੋਈ ਕੁਐਸਚਨਸ ਕਮੈਂਟਸ ਕਨਸਰਨਸ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com ashmita@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ